सतगुरु सहज गुरु दुरीवाज हर दर्शन पाए सैन नाई पुकारिया हो कर कर सुनिया हृदय बसिया पार ब्रह्म भगता मैं बनिया एह बिज सुन के जट रोठ भगती लगा सारिया ने ही अपने वड्डे भाग बना ले सारिया ने मालक जी नाल जुड़ के कदर पवा ले रब जी विच सच विच मन लीन होया सच्चे हो गए हिरदा वस्या पार महम भगता पहंगा भगता विच गिने गए लोकी कहिंदे सी नीच ने जी छोटियां जातां ने किथे पहुंच गए किथे पहुंच गए किड्डे वड्डे दर्जे हासिल कर रहे ये सारे ओ ने जिन्होंने रब जी नाल मालक नाल प्यार किया रब नाल प्यार मतलब सच नाल प्यार असलियत नाल प्यार आपे नाल प्यार सो आओ खुद गर्जियां नूं छड्ड के खुदा नाल प्यार करिए आपे दी पछाण करिए ਜਦੋਂ ਰੱਬ ਨਾਲ ਪਿਆਰ ਪੈ ਗਿਆ ਫਿਰ ਆਪਣੇ ਆਪ ਨਾਲ ਪਿਆਰ ਪੈਣਾ ਹੈ ਸਾਡਾ ਆਪਾ ਹੀ ਮਾਲਕ ਹੈ ਅੱਗੇ ਖੁੱਲ ਕੇ ਗੱਲ ਕਰਦੇ ਆ ਆਓ ਆਪਾਂ ਹੁਣ ਪਹਿਲਾਂ ਪੜ੍ਹੀਏ ਕੋਈ ਰਸਨਾ ਵਾਂਝੀ ਨਾ ਰਵੇ ਸਾਰੇ ਬੋਲੋ ਪ੍ਰੀਤ ਕਰੋ ਮਨ ਮੇਰੇ ਐਸੀ प्रीत करो मन मेरे ऐसी प्रीत करो ऐसी प्रीत करो मन मेरे प्रीत करो मन मेरे ऐसी प्रीत करो
जीव ना बोले मन नाल पड़े प्रीत करो हो मन मेरे प्रीत करो हो मन मेरे प्रीत करो प्रीत करो प्रीत करो मन मेरे Thank you.
मनो में है
ਮਨ ਦਿਲ ਕੀ ਰਤਨ ਹਰ ਗੁਣ ਗਾ ਪ੍ਰਭ ਜਾਨੋ ਪਹਿਰ ਪ੍ਰਭ ਜਾਨੋ ਪਹਿਰ ਪ੍ਰਭ ਜਾਨੋ ਆਠ ਮਹਿਰ ਪ੍ਰਭ ਜਾਨੋ ਮਹਿਰ ਪ੍ਰਭ ਜਾਨੋ ਆਠ ਮਹਿਰ ਪ੍ਰਭ ਜਾਨੋ ਪ੍ਰਭ ਜਾਨੋ ਕਰੋ ਮਨ ਮੇਰੇ ਕਰੋ ਮਨ ਮੇਰੇ ਐਸੀ ਪ੍ਰੀਤ
करो ऐसी प्रीत करो प्रीत करो मन मेरे प्रीत करो मन मेरे ऐसी प्रीत करो ऐसी प्रीत करो गज के भाई पढ़ो ऐसी प्रीत करो आहे गुरु आहे गुरु आहे गुरु आहे गुरु आहे गुरु आहे गुरु आहे जुड़ के जुड़ के वाह वाह आहे गुरु आहे एहो जिहा माहौल सदा लई बणे आहे गुरु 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 आहे गुरु
ਸੱਚਾ ਗਿਆਨ ਨਾ ਹੋਣ ਕਰਕੇ ਕਰਮ ਮਾੜੇ ਹੋ ਗਏ ਆ ਮੇਰਾ ਕਰਮ ਕੁਟਿਲਤਾ ਜਨਮ ਕੁਪਾਤੀ ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦੇ ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦੇ ਪੁਕਾਰ ਦੇ ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰ ਦੇ ਤੇਰੇ ਹੱਥ ਤੋਰ ਸਾਈਆਂ ਸਾਡਾ ਕੋਈ ਜੋਰ ਨਾ ਤੇਰੇ ਹੱਥ ਤੋਰ ਸਾਈਆਂ ਸਾਡਾ ਕੋਈ ਜੋਰ ਤੇਰੇ ਹੱਥ ਡੋਰ ਸਾਈਆਂ ਸਾਡਾ ਕੋਈ ਆ ਤੇਰੇ ਹੱਥ ਡੋਰ ਸਾਈਆਂ
तेरे बाजो दुखियां दा रब्बा कोई होर ना तेरे बाजो दुखियां दा रब्बा कोई होर ना तेरे बाजो दुखियां दा रब्बा कोई होर ना जी तेरे बाजो दुखियां दा रब्बा कोई होर तेरे हाथ बेड़ी तेरे हाथ बेड़ी तेरे हाथ बेड़ी साया तोब भावे तार दे कर्मा ते मारे तेरे दर ते पुकार जी कर्मा ते मारे तेरे दर ते पुकार दे दे वाले तेरे दर ते पुकार दे जी सतगुर प्यारे मेरी बिगड़ी सवार दे सतगुर प्यारे मेरी बिगड़ी पड़ोज सतगुर प्यारे बोलो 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 दुखियां दे दुखड़े कौन सुने दुखियां दे दुखड़े कौन सुने दे कौन सुने दुखियां दे दुखड़े कौन सुने मेरे सतगुर तेरे बाजों मेरे सतगुर तेरे बाजों दुखियां दे दुखड़े दुखियां दे दुखड़े कौन सुने सतगुर तेरे बाजों दुखियां दे दुखड़े कौन सुने दुखियां दे दुखड़े तेरे सतगुर तेरे बाजों दे दुखड़े कौन सुने दुखियां दे दुखड़े कौन सुने मेरे सतगुर तेरे बाजों सतगुर तेरे बाजों दुखियां दे दुखड़े दुखियां दे दुखड़े कौन सुने सतगुर तेरे बाजों दुखियां दे दुखड़े कौन सुने दुखियां दे दुखड़े कौन सुने तेरे सतगुर तेरे खजके दुखियां दे दुखड़े परम सत्कार गुरु सतगुरां दी सजी नवाजी गुरु प्यारी गुरु सवारी सतसंग जी रसना पवित्र करो गुरु जी दी बख्शिश दोहराओ प्यार नाल फतेह बुलाओ सारे आखो जी वाहेगुरु जी का खालसा वाहेगुरु जी की फतेह पहरेदारां नूं बेनती है भी आउण वालिआं नूं राह जी बिठा दिया करो पिछे ही जिथे कैमरे वाला लगा इत्थे राह बंद कर लो अगे वाला थां खाली रखियो जिहड़े अमृत छक के आउणगे इत्थे बह जाणगे जिन्ने कगे मत्था टेक रहे ने इन्हां नूं लंघ जाण दिओ बाकी सारे उत्थे ही पा लिओ वड्डी वड्डी गिणती विच गुरु साहिब जी दी हजूरी विच जुड़ बैठे हाँ संगत जी एकाग्रता बना के रखनी है काफी समय तो आप जी ने गुरु सवारे कथावाचक वीरां पासों कीर्तनीय सिंघां पासों कथा दा कीर्तन दा आनंद माणिया जिन्ना समा साडे पास है एकाग्रता बख्शणी जदों ना हुण आपां मैं बड़े चिर बाद इदां धारना पढ़ीए मैं अगे पहलां बहुत पढ़दा हुंदा सी सतगुर प्यारे मेरी बिगड़ी सवार करमां दे मारे तेरे दर ते पुकार दे तेरे हाथ डोर साइया साडा कोई जोर ना तेरे बाजो दुखियां दा रब्बा कोई होर तेरे हाथ बेड़ी भावें डोब भावें तार सतगुर प्यारे मेरी बिगड़ी सवार हुण कई वारी जदों आपां इदां पढ़दे आ ना ते विराग जिहा भी हो जांदा मन विच बंदा भावुक भी हुंदा है जदों आपां इदां पढ़दे आ पर सतगुरु बिगड़ी सवार दे ने इहदे विच कोई शक नहीं होणा चाहीदा
ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਵੀ ਗੁਰੂ ਸਾਹਿਬ ਵਿਗੜੀ ਸਵਾਰਦੇ ਐ ਪਰ ਕਿੰਨਾ ਦੀ ਜਿਹੜੇ ਵਿਗੜੇ ਸੁਧਰਨਾ ਚਾਹੁੰਦੇ ਨੇ ਜਿਹੜੇ ਚਾਹੁੰਦੇ ਨੇ ਕਿ ਸਵਰੇ ਉਹਨਾਂ ਦੀ ਇਹ ਨੋਟ ਰੱਖੇ ਉਸ ਝਾੜ ਦੀ ਅਰਦਾਸ ਨਾ ਕਰਿਓ ਜਿਹੜੀ ਫਸਲ ਬੀਜੀ ਨਹੀਂ ਉਸ ਝਾੜ ਵਧਣ ਦੀ ਅਰਦਾਸ ਨਾ ਕਰਿਓ ਜਿਹੜੀ ਫਸਲ ਬੀਜੀ ਜਿਹੜੀ ਫਸਲ ਬੀਜੀ ਹੈ ਉਸੇ ਦੇ ਝਾੜ ਦੀ ਅਰਦਾਸ ਹੋ ਸਕਦੀ ਹੈ ਵੀ ਮਾਲਕਾ ਝਾੜ ਚੰਗਾ ਨਿਕਲੇ ਪਰ ਜੇ ਕੋਈ ਬੰਦਾ ਗੁਰਦੁਆਰੇ ਜਾ ਕੇ ਅਰਦਾਸ ਕਰਾਵੇ ਫਸਲ ਤੇ ਬੀਜੀ ਨਹੀਂ ਖੇਤ ਖਾਲੀ ਪਏ ਨੇ ਪਾਣੀ ਲਾਇਆ ਕੋਈ ਨਹੀਂ ਅਰਦਾਸ ਕਰਾਵੇ ਸੱਚੇ ਪਾਤਸ਼ਾਹ ਝਾੜ ਚੰਗਾ ਨਿਕਲੇ ਕਿਹੜੀ ਕਾਹਦੀ ਅਰਦਾਸ ਕਰਦਾ ਜਿਹੜੀ ਫਸਲ ਤੋਂ ਬੀਜੀ ਨਹੀਂ ਅਰਦਾਸ ਕਾਹਦੀ ਕਰਦਾ ਜਿਹੜੀ ਫਸਲ ਬੀਜੀ ਨਹੀਂ ਅਰਦਾਸ ਕਰਦਾ ਝਾੜ ਚੰਗਾ ਨਿਕਲੇ ਫਸਲ ਤੇ ਬੀਜ ਲੈ ਪਹਿਲਾਂ ਕਿਉਂ ਜੀ ਜਿਹੜਾ ਫਸਲ ਬੀਜੇ ਉਹੀ ਝਾੜ ਦੀ ਅਰਦਾਸ ਕਰਨ ਦਾ ਹੱਕਦਾਰ ਹੈ ਚੰਗਾ ਝਾੜ ਨਿਕਲੇ ਉਹੀ ਹੱਕਦਾਰ ਹੈ ਨਾ ਜੀ ਜਿਹੜਾ ਮਰੀਜ਼ ਦਵਾਈ ਖਾਵੇ ਤੰਦਰੁਸਤੀ ਦੀ ਅਰਦਾਸ ਕਰਨ ਦਾ ਉਹੀ ਹੱਕਦਾਰ ਹੈ ਵੀ ਮਾਲਕ ਜੀ ਦਵਾਈ ਲੱਗ ਜੇ ਜੇ ਖਾਵੇ ਤੇ ਅਰਦਾਸ ਕਰੇ ਤੇ ਜੇ ਦਵਾਈ ਖਾਣੀ ਕੋਈ ਨਹੀਂ ਅਰਦਾਸ ਕਰੇ ਮੇਰੀ ਸਿਹਤ ਠੀਕ ਹੋ ਜੇ ਐ ਤੇ ਨਹੀਂ ਨਾ ਗੱਲ ਬਣ ਲੱਗੀ ਇਹ ਨੁਕਤਾ ਕਿਰਪਾ ਕਰਕੇ ਦਿਮਾਗ ਵਿੱਚ ਪੱਕਾ ਬਿਠਾ ਲਿਓ ਅਰਦਾਸਾਂ ਉਹਨਾਂ ਦੀਆਂ ਹੀ ਪ੍ਰਵਾਨ ਹੁੰਦੀਆਂ ਨੇ ਜਿਹੜੇ ਬਦਲਣਾ ਚਾਹੁੰਦੇ ਨੇ ਤੁਰਿਆ ਜਾਂਦਾ ਠੇਕੇ ਵੱਲ ਨੂੰ ਅਰਦਾਸ ਕਰਦਾ ਮਾਲਕ ਜੀ ਮੇਰੀ ਸ਼ਰਾਬ ਛਡਾ ਦਿਓ ਤੁਰਿਆ ਜਾਂਦਾ ਠੇਕੇ ਵੱਲ ਮੇਰੀ ਸ਼ਰਾਬ ਛਡਾ ਦਿਓ ਜੀ ਐ ਨਹੀਂ ਇੱਧਰ ਜਦੋਂ ਤੁਰੇਗਾ ਜਿੱਦਾਂ ਆਪਾਂ ਪੜ੍ਹਦੇ ਹਾਂ ਹਿੰਮਤ ਤੇ ਮਰਦਾਂ ਮਦਦ ਖੁਦਾ ਰੱਬ ਵੀ ਉਹਨਾਂ ਦੀ ਉਹ ਮਦਦ ਕਰਦਾ ਜਿਹੜੇ ਆਪਣੀ ਮਦਦ ਆਪ ਕਰਦੇ ਆ ਮਾੜਾ ਜਿਹਾ ਤੇ ਤੈਨੂੰ ਤੁਰਨਾ ਪੈਣਾ ਫਿਰ ਮਾਲਕ ਜੀ ਮੈਂ ਤੁਰਿਆ ਬਸ ਹੁਣ ਬਾਹ ਫੜੀ ਰੱਖੀ ਇਦਾਂ ਤੁਰਨਾ ਪੈਣਾ ਤੁਰਿਆ ਜਾਂਦਾ ਗਲਤ ਹੋਵੇ ਪੁੱਠੇ ਪਾਸੇ ਤੁਰਿਆ ਜਾਂਦਾ ਤੇ ਅਰਦਾਸ ਦੀ ਜਾਵੇਂ ਸੱਚੇ ਪਾਤਸ਼ਾਹ ਮੈਨੂੰ ਵੀ ਸੱਚ ਦੇ ਰਾਹ ਤੇ ਤੋਰੋ ਪਹਿਲਾਂ ਤੁਰ ਕੇ ਫਿਰ ਅਰਦਾਸ ਕਰੇ ਤੇ ਜੇ ਮਨ ਤੇਰਾ ਇਹ ਤੇ ਵਿਗੜੇ ਬੰਦੇ ਨੇ ਜੀ ਬੜੇ ਸ਼ਰਾਰਤੀ ਬੰਦੇ ਨੇ ਤੁਰੇ ਠੇਕੇ ਵੱਲ ਨੂੰ ਜਾਂਦੇ ਨੇ ਅਰਦਾਸ ਕਰਦੇ ਨੇ ਮਾਲਕ ਦੀ ਸ਼ਰਾਬ ਛਡਾ ਦੇ ਇਹ ਤੇ ਬੜੇ ਵਿਗੜੇ ਬੰਦੇ ਨਹੀਂ ਹੈ ਫਿਰ ਗੁਰੂ ਵੀ ਉੱਥੇ ਕੀ ਕਰੇ ਤੇ ਪੜਦੀਆਂ ਕਬੀਰ ਸੱਚਾ ਸਤਗੁਰ ਗੁਰੂ ਕੀ ਕਰੇ ਭਾਈ ਭੈਣੋ ਬਹਿ ਜਾਓ ਸਾਰੀਆਂ ਬੀਬੀਆਂ ਭੈਣਾਂ ਸਭ ਬਹਿ ਜਾਓ ਭਾਈ ਕੋਈ ਉੱਠੇ ਨਾ ਕੋਈ ਹਿੱਲੇ ਨਾ ਸਾਰੀਆਂ ਭੈਣਾਂ ਵੀ ਟਿਕਾ ਬਖਸ਼ੋ ਸਿੰਘ ਤੇ ਬੜੇ ਟਿਕ ਕੇ ਬਹਿੰਦੇ ਆ ਭਾਈ ਬੀਬੀਆਂ ਨਾਲੋਂ ਗਿਣਤੀ ਵੀ ਸਿੰਘਾਂ ਦੀ ਵੱਧ ਹੈ ਭਾਈਆਂ ਦੀ ਗਿਣਤੀ ਜ਼ਿਆਦਾ ਹੁੰਦੀ ਹੈ ਬੀਬੀਆਂ ਦੀ ਗਿਣਤੀ ਘੱਟ ਆਮ ਅੱਜ ਤੋਂ 3-4 ਸਾਲ ਪਹਿਲਾਂ ਬੀਬੀਆਂ ਦੀ ਗਿਣਤੀ ਜ਼ਿਆਦਾ ਹੁੰਦੀ ਸੀ ਸਿੰਘਾਂ ਦੀ ਗਿਣਤੀ ਘੱਟ ਹੁੰਦੀ ਸੀ ਹੁਣ ਉਲਟ ਹੋ ਗਿਆ ਕੰਮ ਹੁਣ ਗਿਣਤੀ ਸਿੰਘਾਂ ਦੀ ਜ਼ਿਆਦਾ ਹੁੰਦੀ ਹੈ ਬੀਬੀਆਂ ਦੀ ਘੱਟ ਹੁੰਦੀ ਜਿੱਥੇ ਵੀ ਕਿਤੇ ਦੀਵਾਨ ਲੱਗਦੇ ਆ ਵੀ ਭਾਈਆਂ ਵਾਲੇ ਪਾਸੇ ਪੰਡਾਲ ਵਧਾਉਣਾ ਪੈਂਦਾ ਇਹ ਕਿੱਡੀ ਖੁਸ਼ੀ ਵਾਲੀ ਗੱਲ ਹੈ ਨਹੀਂ ਤੇ ਆਮ ਨਾਲੇ ਉਹ ਵੀ ਨੌਜਵਾਨ ਕਿੰਨੇ ਆ ਵੇਖੋ ਕਿੱਡੀ ਵੱਡੀ ਗਿਣਤੀ ਹੈ ਜਿੰਨੇ ਨੌਜਵਾਨ ਅੰਮ੍ਰਿਤਧਾਰੀ ਹੋ ਮੈਂ ਤੁਹਾਨੂੰ ਇੱਕ ਬੇਨਤੀ ਹੋਰ ਕਰਦੇ ਆ ਉੱਪਰ ਦੀ ਸ੍ਰੀ ਸਾਹਿਬ ਪਾ ਕੇ ਆਇਆ ਕਰੋ ਇੱਥੇ ਹੀ ਨਹੀਂ ਜਦੋਂ ਵੀ ਜਿੱਥੇ ਕਿਤੇ ਵੀ ਰੱਖਦੇ ਹੋ ਸ੍ਰੀ ਸਾਹਿਬ ਆ ਉੱਪਰ ਦੀ ਰੱਖਿਆ ਕਰੋ ਚਾਹੇ ਪੈਂਟ ਸ਼ਰਟ ਵੀ ਪਾਓ ਉੱਪਰ ਦੀ ਸ੍ਰੀ ਸਾਹਿਬ ਸੋਹਣੀ ਲੱਗਦੀ ਗੁਰੂ ਦਾ ਸਿੰਘ ਪਿਆਰਾ ਲੱਗਦਾ ਸ੍ਰੀ ਅਕਾਲ ਵੀਰ ਭਰਾ ਭੈਣਾਂ ਨਾ ਬਾਣਾ ਪੂਰਾ ਰੱਖੋ ਵਧੀਆ ਲੱਗਦਾ ਸੋਹਣਾ ਲੱਗਦਾ ਬਹੁਤੇ ਵਿੱਚ ਅੰਮ੍ਰਿਤਧਾਰੀ ਨੇ ਸ੍ਰੀ ਸਾਹਿਬ ਆਪਾਂ ਕਿਉਂ ਲੁਕੋਈਏ ਜੀ ਸਤਿਗੁਰ ਦੇ ਪਿਆਰ ਦੀ ਨਿਸ਼ਾਨੀ ਹੈ ਸਾਂਭ ਕੇ ਰੱਖਿਆ ਕਰੋ ਵੈਸੇ ਤੇ ਸਭ ਤੋਂ ਵੱਡੀ ਪਿਆਰ ਦੀ ਨਿਸ਼ਾਨੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਸਾਡਾ ਸਭ ਕੁਛ ਇਹ ਹੈ ਚਲੋ ਬਾਹਰੀ ਬਾਣਾ ਤਨ ਦੇ ਉੱਤੇ ਸੋਹਣਾ ਲੱਗਦਾ ਹੈ ਸ੍ਰੀ ਸਾਹਿਬ ਪਾ ਕੇ ਰੱਖਿਆ ਉੱਪਰ ਵਧੀਆ ਲੱਗਦੀ ਹੈ ਸੋ ਹੁਣ ਜਿਹੜੀ ਗੱਲ ਕਰ ਰਹੇ ਸੀ ਆਪਾਂ ਇਹ ਨੁਕਤਾ ਪੱਕਾ ਦਿਮਾਗ 'ਚ ਰੱਖਿਓ ਲੋ ਕਬੀਰ ਸਾਚਾ ਸਤਿਗੁਰ ਕਿਆ ਕਰੇ ਕਬੀਰ ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮਹਿ ਚੂ
अंधे को न लागई ज्यों बांसु बजाए फूक अकल दे अन्या नू जिन्ना नू लगनी हुई नी जे कमी साटे विच है जे मरीज ने दवाई खानी नी डॉक्टर दा कसूर क्यों कड़ता है जेड़ा न्याना पढ़ना नहीं चाहुंदा प्रोफेसर दा कसूर क्यों कड़ता है टीचर दा कसूर क्यों कड़ता है जे पढ़ता नहीं मां प्यो दी परवरिश कोई परवरिश विच कोई कमी नहीं जेड़ा बच्चा आप हुदरियां करदा मन मर्जियां करदा मापियां दा कसूर क्यों कड़दा अगलियां ने दाखले भरे सी फीसां भरियां सी सब कुछ कीता सी मां प्यो दा कसूर क्यों कड़दा है जेड़ा सिख आप ही नलायक बनिया फिरदा गुरु दा की कसूर है इस करके आ बेनती सुनियो मालक उन्हां दीआं अरदासां सुनेगा जिहड़े इस रात ते तुरनगे जिन्हां ने माफ करना एवें पखंड जिहा करी जाणा मत्था भी टेकी जाणा तुरे भी ठेकियां कन्नी नूं जाणा ओह भुल जाण तुहाडीआं अरदासां सुणियां जाणगीआं ते बड़ी बिगड़ी नसल है इन्हां दी टोटली काम गलत करना टोटली पुठे पासे तुरना अरदासां करनीआं महाराज बदल दिओ जी कृपा कर दिओ इह की गल बणी जे बदलना चाहुंदे हो ते तुर पिओ तुरे जांदे अरदास करिआ करो भी मालका तुर पिआ ए हिम्मत पाल ए मन कायम कर पहिलां थोड़ा जिहा सारिआं नूं बेनती है जी काम तंग करदा है जी एक ते लिमिट है ना लिमिट परिवार है बच्चे ने लिमिट है पर जदों ये हावी हो जांदा साडे उत्ते वकार बन गया फिर खतरनाक है बहुत अरदासा करिया करो मालका बाणा दिता है दस्तार सोहनी दिती है मेरा सोहना जिहा किरदार भी बने बड़ी लोग मेरी सिफत करते हैं वेख के दस्तार मेरी गुरु का सिख आ गया जी गुरसिख आ गया जी बड़िया गल्लां करते मेरा किरदार भी सोहना बन जाए मैनू घड़ दिओ सच्चे पातशाह इत्थे समर्पित होना पैंदा इत्थे पखंड जिहा नहीं करीदा समर्पित होना पैंदा भाई जेड़ा कपड़ा अपने आप नू भेंट कर दिंदा ना कंप्लीट सरेंडर करना पैंदा टेलर कोल तां गल बनदी है ऐदा नहीं कह सकदा कपड़ा भी थोड़ा जिहा मैं दे दिंदा बाकी ना जी ना भेंट करना पैंदा फिर जिवें मर्जी कट्टे जिवें मर्जी बंडे जिवें मर्जी जोड़े तोड़े उहदी मर्जी है फिर जिहड़ियां टाकियां जिहियां लाउंदा फिर लाउण दे फिर ना वेखी वी इत्थे सूई क्यों चल गई इत्थे क्यों ऐ हो गया फिर ते होएगा फिर ते भेंट करना हुंदा है जी अद पचंदा जिहा नहीं जे सागर बनना है बूंद ने जे सागर बनना है ते अपना आप मटाउणा पैंदा है बूंद नूं अपनी हस्ती मटाउणी पैंदी है तां सागर बनेगी जाके एवें नहीं गल बन जाणी भाई तां सागर बणदी है समर्पित करना पैंदा है अपने आप नूं भेंट करना पैंदा है अद पचंदा नहीं गल बनेगी वी माड़ा जिहा एदां नहीं ਉਹ ਨਦੀਆਂ ਸਾਗਰ ਹੋ ਜਾਂਦੀਆਂ ਨੇ ਜਿਹੜੀਆਂ ਆਪਣੇ ਆਪ ਨੂੰ ਕੁਰਬਾਨ ਕਰ ਦਿੰਦੀਆਂ ਆਪਣੀ ਹਸਤੀ ਮਟਾਉਣੀ ਪੈਂਦੀ ਹੈ ਭਾਈ ਇਸ ਕਰਕੇ ਜੋ ਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਆ ਉਹਦੇ ਮੁਤਾਬਕ ਚੱਲਣ ਦੀ ਆਦਤ ਪਾਈਏ ਜਿਵੇਂ ਆਪਾਂ ਪੜ੍ਹਦੇ ਸੀ ਨਾ ਐਸੀ ਪ੍ਰੀਤ ਕਰੋ ਮਨ ਲੈ ਪੂਰਾ ਸ਼ਬਦ ਫਿਰ ਸੁਣ ਲੈਂਦੇ ਹਾਂ ਸ਼ੁਰੂ ਤੋਂ ਅਸ ਸ਼ਬਦ ਜਿਹੜਾ ਆਪਾਂ ਪੜ੍ਹਿਆ ਹੈ ਕਿੰਨਾ ਸੌਖਾ ਜਿਹਾ ਸ਼ਬਦ ਹੈ ਲਓ ਸੁਣ ਲਓ मन मह सिंचो हर हर नाम अन दिन कीर्तन हर गुण गाम बस दिन रात मालक दी कीर्ति करी चलिए मालक दी सिफत सलाह करी चलिए मन विच मालक दे नाम दा बीज बीजिए मन विच बीज इहनूं मन च अंदर सिंजना पैणा है मन विच उत्तों उत्तों नहीं बाहरी नहीं अंदरों फिर असल गल बणेगी मना मेरिया इदां दी प्रीत कर हां जी ऐसी प्रीत करो मन मेरे वाह वाह ऐसी प्रीत
करो ऐसी प्रीत करो मन मेरे आठ पहर प्रभु जानो ने रे प्रीत दा ते स्वाद ही फेर आउणा जे रब नाल प्यार है ते अठे पैर नेड़े जान ते जे रब जी नू मालक जी नू अठे पैर नेड़े नहीं जानिया ते इहदा मतलब अजे तक प्रीत बोलो अजे तक प्रीत नेड़े नहीं जानिया तां ही बंदा फिर माड़े काम करदा माड़े काम क्यों करदा क्योंकि रब नू नेड़े नहीं जानदा फिर जेड़ा बंदा रब नू नेड़े नहीं जानदा फिर करतूतां किदां किदां दीआं करदा लो हुण आ शब्द इह विच इह हुण आ नाल आला शब्द आपां पढ़ना है निकट ना बूझे जेड़ा रब नू नेड़े नहीं समझदा जेड़ा रब नू हाजर नाजर नहीं समझदा सारियां गलतियां करदा ही ओह है जेड़ा परमात्मा नू हाजर नाजर नहीं समझदा माड़े कम करदा ही है झूठ बोलदा ही है परख रह जांदा ही है निकट बुझे सो बुरा क्यों करे जेड़ा रब नू नेड़े समझेगा बुरा करेगा क्यों आ कई ते जाने हैं सारे बंदे आपां भी आठ पहर प्रभ जानो हो नेड़े नेड़े जानदा केड़ा इत्थे नेड़े केड़ा जानदा जी कई ते जाने हैं बड़ा सौखा है कहना रब नेड़े है जी रब नू नेड़े जानो पर भागा वाली रूह है बख्शियां रूहां ने जेडे रब नू हर वेले हाजर समझदे मेरा मालक हाजर है मेरे नेड़े है पेखत सुनत सदा है संगे पेखत सुनत सदा है संगे मैं मूर्ख जानिया दूरी रे जय जय देखो तैं दूर कत हुंदा रब रहया सर्वत्र मेहमान ਉਹਨੂੰ ਸਦਾ ਨੇੜੇ ਰੱਖ ਹਾਜ਼ਰ ਸਮਝ ਨੇੜੇ ਨੇੜੇ ਸਮਝ ਸਾਜਨੜਾ ਮੇਰਾ ਸਾਜਨੜਾ ਨਿਕਟ ਖਲੋਏ ਅੜਾ ਮੇਰਾ ਸਾਜਨੜਾ ਜਾਨੀ ਅੜਾ ਹਰ ਜਾਨੀ ਅੜਾ ਨੈਣ ਅਲੋਏ ਅੜਾ ਹਰ ਜਾਨੀ ਅੜਾ ਨੈਣ ਅਲੋਇਆ ਘਟ ਘਟ ਸੋਇਆ ਅਤ ਅੰਮ੍ਰਿਤ ਪ੍ਰਿਆ ਗੂੜਾ ਨਾਲ ਹੋਵੰਦਾ ਲਹਿ ਨਾ ਸਕੰਦਾ ਸੁਆਓ ਨਾ ਜਾਣਾ ਮੂੜਾ ਸਵਾਦ ਕਿਉਂ ਨਹੀਂ ਆਉਂਦਾ ਕਹਿੰਦੇ ਮੂਰਖ ਹੈ ਮੂਰਖ ਨੂੰ ਸਵਾਦ ਸਵਾਹ ਆਉਣਾ ਹੈ ਮਾਇਆ ਮਦ ਮਾਤਾ ਹੈ ਨਾ ਇਹ ਮਟੀਰੀਅਲ ਦਾ ਨਸ਼ਾ ਇਹਨੂੰ ਹੋਛੀਆਂ ਗੱਲਾਂ ਹੀ ਤਾਂ ਕਰਦਾ ਹੋਛਾ ਚ ਹੋਛਾ ਚ ਹੋਛੀਆਂ ਜੇ ਗੱਲਾਂ ਮੇਰੇ ਬੱਚੇ ਮੇਰਾ ਪਰਿਵਾਰ ਮੇਰੀ ਫਸਲ ਮੇਰੀ ਜ਼ਮੀਨ ਮੇਰੀਆਂ ਜਾਇਦਾਦਾਂ ਮੇਰੀਆਂ ਪ੍ਰਾਪਰਟੀਆਂ ਕਹਿੰਦੇ ਐਵੇਂ ਹੋਛੀਆਂ ਜੀਆਂ ਗੱਲਾਂ ਮੈਂ ਆਹ ਕਰਤਾ ਮੈਂ ਆਹ ਕਰਤਾ ਕਾਰਨ ਹੀ ਵੱਡਾ ਇਹ ਹੈ ਮਾਇਆ ਮਦ ਮਾਤਾ ਹੋਛੀ ਬਾਤਾਂ ਮਿਲਣ ਨਾ ਜਾਈ ਭਰਮ ਤੜਾ ਕਹੁ ਨਾਨਕ ਗੁਰ ਬਿਨ ਨਹੀਂ ਸੂਝੈ ਹਰ ਸਾਜਨ ਸਭ ਕੈ ਨਿਕਟ ਖੜਾ ਹੈ ਬੜਾ ਨੇੜੇ ਹੈ ਪਰ ਜਾਣਦਾ ਦੂਰ ਹੈ ਆ ਜਿਹੜੇ ਆਪਾਂ ਸਾਰੇ ਪੜ੍ਹਦੇ ਸੀ ਨਾ ਆਠ ਪਹਿਰ ਤੁਮ ਜਾਨੋ ਨੇੜੇ ਕਹਿਣਾ ਬੜਾ ਸੌਖਾ ਹੈ ਪਰ ਨੇੜੇ ਜਾਣਨਾ ਬੜਾ ਔਖਾ ਹੈ ਨੇੜੇ ਜਾਣਨ ਵਾਲੇ ਜਿਹੜੇ ਨੇ ਹਰ ਵੇਲੇ ਮਾਲਕ ਵੇਖਦਾ ਹੈ ਕੈਮਰਾ ਫਿੱਟ ਹੈ ਉਹਦਾ ਹਰ ਵੇਲੇ ਸਾਡਾ ਹਰ ਕਰਮ ਵਾਚ ਕਰ ਰਿਹਾ ਹੈ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ ਉਹ ਹਰ ਵੇਲੇ ਵੇਖਦਾ ਸਾਰਾ ਕੁਝ ਭਾਈ ਇਹ ਚੇਤਾ ਰੱਖੀਏ ਜਿਹੜਾ ਬੰਦਾ ਮਨੋ ਇਹ ਗਾ ਲਏਗਾ ਨਾ ਆਠ ਪਹਿਰ ਪ੍ਰਭ ਜਾਨੋ ਹਨੇਰੇ ਉਹਨੇ ਗਲਤੀ ਕੋਈ ਨਹੀਂ ਕਰਨੀ ਕਿੱਦਾਂ ਦਾ ਜੀਵਨ ਬਣ ਜਾਂਦਾ ਹੈ ਨੇੜੇ ਨਹੀਂ ਜਾਣਦਾ ਤਾਂ ਹੀ ਗਲਤੀਆਂ ਕਰਦਾ ਲੈ ਹੁਣ ਆ ਸ਼ਬਦ ਵੀ ਸੁਣ ਲਓ ਨਿਕਟ ਬੁਝੇ ਸੋ ਬੁਰਾ ਕਿਉਂ ਕਰੇ ਜਿਹੜਾ ਨੇੜੇ ਸਮਝੇਗਾ ਗਲਤੀਆਂ ਕਿਉਂ ਕਰੇਗਾ ਬੁਰਾਈਆਂ ਕਿਉਂ ਕਰੇਗਾ ਮਾੜੇ ਕੰਮ ਛੱਡੇਗਾ ਨਹੀਂ ਹੁਣ ਇੱਥੇ ਸਾਨੂੰ ਕੋਈ ਨਹੀਂ ਵੇਖਦਾ ਜਿਹੜਾ ਮੋਬਾਈਲ ਚੋਰੀ ਕਰਦਾ ਰੱਬ ਨੂੰ ਨੇੜੇ ਨਹੀਂ ਸਮਝਦਾ ਉਹੀ ਚੋਰੀ ਕਰਦਾ ਨਾ ਰੱਬ ਨੂੰ ਹਾਜ਼ਰ ਨਾਜ਼ਰ ਸਮਝਣ ਵਾਲਾ ਬੰਦਾ ਇੱਥੇ ਸਟੇਜ ਤੇ ਬਹਿ ਕੇ ਝੂਠ ਬੋਲ ਸਕਦਾ ਵੱਡੇ ਵੱਡੇ ਗੱਪ ਸੁਣਾਏ ਜਾਂਦੇ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਹਿ ਕੇ ਵੱਡੇ ਵੱਡੇ ਕਥਾਕਾਰ ਬਣੇ ਫਿਰਦੇ ਨੇ ਰੱਬ ਨੂੰ ਨੇੜੇ ਨਹੀਂ ਸਮਝਦੇ ਹਾਜ਼ਰ ਸਮਝਣਗੇ ਸੱਚ ਨਾ ਬੋਲਣਗੇ ਸਹੀ ਗੱਲ ਨਾ ਕਰਨਗੇ ਕੋਈ ਨਹੀਂ ਸਮਝਦਾ ਨੇੜੇ ਦੂਰ ਜਾਣਦੇ ਆ ਉੱਤੋਂ ਉੱਤੋਂ ਕਹੀ ਜਾਂਦੇ ਆ ਰੱਬ ਨੇੜੇ ਆ ਰੱਬ ਨੇੜੇ ਕਿੱਥੇ ਮਨ ਮਨ ਕਿੱਥੇ ਚੰਦਰਾ ਏ ਕਿੱਥੇ ਮਨ
ਵੇਖੋ ਕੀ ਕਹਿੰਦੇ ਸੁਣੋ ਵੇਖ ਸੰਚੈ ਨਿਤ ਡਰਤਾ ਫਿਰੈ ਹੈ ਨਿਕਟੇ ਅਰ ਭੇਦ ਨਾ ਪਾਇਆ ਬਿਨ ਸਤਿਗੁਰ ਸਭ ਮੋਹੀ ਮਾਇਆ ਹੈ ਨੇੜੇ ਹੀ ਸਮਝ ਨਹੀਂ ਲੱਗੀ ਗੱਲ ਗੁਰੂ ਤੋਂ ਬਿਨਾਂ ਅਕਲ ਕਿੱਥੇ ਆਉਣੀ ਸੀ ਮਾਇਆ ਨੇ ਮਨ ਮੋਹ ਲਿਆ ਚੰਦਰਾ ਵਿਗੜ ਗਿਆ ਬੇੜਾ ਬਹਿ ਗਿਆ ਸਾਡਾ ਮੱਤ ਮਾਰੀ ਗਈ ਹਾਂਜੀ ਨੇੜੇ ਨੇੜੇ ਸਭ ਕੋ ਕਹੇ ਗੁਰਮੁਖ ਏਦ ਵਿਰਲਾ ਕੋ ਨਹੈ ਕਈ ਸਾਰੇ ਹੀ ਜਾਂਦੇ ਨੇ ਰੱਬ ਨੇੜੇ ਆ ਜੀ ਰੱਬ ਨੇੜੇ ਆ ਪਰ ਕੋਈ ਵਿਰਲਾ ਹੀ ਹੈ ਜਿਹੜਾ ਜਾਣਦਾ ਰੱਬ ਨੇੜੇ ਇਸ ਭੇਦ ਨੂੰ ਸਮਝਦਾ ਕੋਈ ਕੋਈ ਹੈ ਹਰੇਕ ਨਹੀਂ ਜੀ ਸਮਝਦਾ ਹਾਂਜੀ ਨਿਕਟ ਨਾ ਦੇਖੇ ਪਰ ਗ੍ਰਹਿ ਜਾਏ ਜਿਹੜੇ ਨੇੜੇ ਨਹੀਂ ਸਮਝਦੇ ਫਿਰ ਆਹ ਕੰਮ ਹੋਣਾ ਜਿਹੜੇ ਰੱਬ ਨੂੰ ਨੇੜੇ ਨਹੀਂ ਸਮਝਦੇ ਫਿਰ ਆਹ ਕੁਝ ਹੋਣਾ ਕੀ ਕੀ ਗਲਤੀਆਂ ਕਰਦੇ ਨੇ ਪਰ ਗ੍ਰਹਿ ਉਹ ਜਾਣਗੇ ਪਰ ਗ੍ਰਹਿ ਸਮਝ ਗਏ ਨਜਾਇਜ਼ ਸੰਬੰਧ ਨਜਾਇਜ਼ ਸੰਬੰਧ ਸਥਾਪਿਤ ਕੌਣ ਕਰ ਲੈਂਦੇ ਨੇ ਜਿਹੜੇ ਸਮਝਦੇ ਨੇ ਵੀ ਰੱਬ ਕਿਹੜਾ ਵੇਖਦਾ ਹੈ ਜੇ ਡਰਦੇ ਹੋਣ ਵੀ ਚੱਲ ਯਾਰ ਜੇ ਘਰ ਵਾਲੀ ਨਹੀਂ ਵੇਖਦੀ ਰੱਬ ਤੇ ਵੇਖਦਾ ਹੱਥ ਪੱਟਣ ਵਿੱਚ ਮੰਦਰ ਭੰਨੇ ਕਰ ਚੋਰੀ ਕਰਿਆ ਅੱਗੋਂ ਦੇਖੇ ਪਿੱਛੋਂ ਦੇਖੇ ਤੁਝ ਤੇ ਕਹਾਂ ਛਪਾਵੇ ਅੱਗੋਂ ਪਿੱਛੋਂ ਵੇਖਦਾ ਹੈ ਮਾਲਕ ਕਿੱਥੇ ਲੁਕੋਏਗਾ ਭਾਈ ਹੁਣ ਪਿਆਰਿਓ ਆਹ ਵਚਨ ਨਾ ਸਾਡੀ ਸੁਰਤ ਚ ਵਸਣ ਵਾਲੇ ਨੇ ਪੰਜਾਬ ਦੀ ਜਵਾਨੀ ਸੁਣ ਲਵੇ ਨਾ ਜੇ ਕਿਤੇ ਆ ਗੱਲਾਂ ਸਾਡੀਆਂ ਕਾਹਦੀਆਂ ਗੱਲਾਂ ਨੇ ਜੀ ਇਹ ਤੇ ਸਾਡੇ ਵਰਗੇ ਮੂਰਖ ਕਿਸੇ ਨੂੰ ਕੀ ਸਮਝਾ ਸਕਦੇ ਐ ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਸਾਡੀ ਸੁਰਤ ਚ ਆ ਜਾਣ ਕਿਤੇ ਪੰਜਾਬ ਦੀ ਜਵਾਨੀ ਗੁਰਬਾਣੀ ਸੁਣ ਲਵੇ ਵੇਖੋ ਫਿਰ ਜ਼ਿੰਦਗੀ ਬਦਲਦੀ ਆ ਪੰਜਾਬ ਦੀ ਜਵਾਨੀ ਸੁਣੇ ਪੰਜਾਬ ਦੀ ਜਵਾਨੀ ਗੁਰਬਾਣੀ ਸੁਣਾਓ ਪੰਜਾਬ ਦੀ ਨੌਜਵਾਨੀ ਨੂੰ ਪੰਜਾਬ ਦੇ ਨੌਜਵਾਨਾਂ ਨੂੰ ਗੁਰਬਾਣੀ ਸੁਣਾਓ ਐਦਾਂ ਜਦੋਂ ਤੀਰ ਵੱਜਣਗੇ ਫਿਰ ਘਾਇਲ ਹੋ ਜਾਣਾ ਕਬੀਰ ਸਤਿਗੁਰ ਸੂਰਮੇ ਵਾਹਿਆ ਬਾਣ ਜੋਏ ਸੂਰਮੇ ਗੁਰੂ ਨੇ ਜਦੋਂ ਬਾਣ ਮਾਰਨੇ ਨੇ ਨਾ ਐ ਫਿਰ ਦਿਮਾਗ ਟਿਕਾਣੇ ਹੋਣਾ ਫਿਰ ਚਿੱਪ ਨਿਕਲਣਗੇ ਸੋਚ ਕੇ ਵੇਖੋ ਜੇ ਐ ਹੁਣ ਅੱਜ ਦੇ ਹਾਲਾਤਾਂ ਵਿੱਚ ਜੇ ਗੁਰਬਾਣੀ ਦਾ ਆਹ ਸ਼ਬਦ ਪਿਆਰਾ ਲੱਗ ਰਿਹਾ ਨਾ ਗੁਰਮੁਖੋ ਸੋਚ ਕੇ ਵੇਖੋ ਅੱਜ ਕੱਲ੍ਹ ਤੇ ਮਨ ਨੂੰ ਖੰਡਾਉਣ ਵਾਸਤੇ ਆ ਬਹੁਤ ਕੁਛ ਗਿਆ ਅੱਜ ਕੱਲ੍ਹ ਟੈਲੀਵਿਜ਼ਨ 15-20 ਸਾਲ ਪਹਿਲਾਂ ਕਿਹੜੇ ਟੀਵੀ ਹੁੰਦੇ ਸੀ 2000 ਤੋਂ ਬਾਅਦ ਘਰ ਘਰ ਰੰਗੀਨ ਟੀਵੀ ਆਇਆ ਉਦੋਂ ਪਹਿਲਾਂ ਹੈ ਸੀ ਕਿਤੇ ਆ ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਅੰਟੀਨਾ ਹੀ ਠੀਕ ਕਰੀ ਜਾਂਦੇ ਸੀ ਉੱਥੇ ਓਏ ਆ ਗਿਆ ਦਿੱਲੀ ਦਾ ਦੂਰਦਰਸ਼ਨ ਉਹ ਉੱਤੇ ਹੀ ਚੜੇ ਰਹਿੰਦੇ ਸੀ ਇੱਕ ਜਣਾ ਟੀਵੀ ਅੱਗੇ ਖੜਾ ਰਹਿੰਦਾ ਸੀ ਮਾੜਾ ਜਿਹਾ ਇਹਨੂੰ ਘੁਮਾ ਦੇ ਉਹ ਪਏ ਵੀ ਘੁਮਾਈ ਜਾਂਦੇ ਸੀ ਅੰਟੀਨੇ ਵਾਲਾ ਤਾਂ ਜਾ ਕੇ ਕਿਤੇ ਮਾੜਾ ਜਿਹਾ ਕੁਛ ਆਉਂਦਾ ਸੀ ਕੁਛ ਵੀ ਨਹੀਂ ਸੀ ਹੁੰਦਾ 90 ਵੇਲੇ ਚਲੋ ਤੁਹਾਡੇ ਤੇ ਕਈ ਬਹੁਤ ਬਜ਼ੁਰਗ ਨੇ 90 ਤੇ ਕੱਲ੍ਹ ਦੀਆਂ ਗੱਲਾਂ ਹੋਣਗੀਆਂ ਸਾਡੇ ਲਈ ਤੇ 90 ਵਾਹਵਾ ਚਿਰ ਹੋ ਗਿਆ ਕਿਉਂਕਿ ਉਦੋਂ ਹੀ ਸੰਭਾਲ ਜੀ ਆਈ ਹੋਣੀ ਉਦੋਂ 90 ਚ ਕਿਤੇ ਅੱਖਾਂ ਜੀਆਂ ਖੁੱਲੀਆਂ ਮਾੜਾ ਜਿਹਾ ਪਤਾ ਲੱਗਿਆ ਵੀ ਆਹ ਕੁਛ ਵੀ ਹੈ ਉਦੋਂ ਕੀ ਸੀ ਪਰ ਇੱਕ ਗੱਲ ਸੀ ਸਾਡੇ ਨਾਲ ਸਕੂਲ ਵਿੱਚ ਪੜ੍ਹਨ ਵਾਲੇ ਇੱਕ ਬੱਚੇ ਦੇ ਵੀ ਕੇਸ ਕੱਟੇ ਹੋਏ ਨਹੀਂ ਸੀ ਹੁੰਦੇ ਬਾਣੀਆਂ ਦਾ ਸਾਡੇ ਪਿੰਡ 'ਚ ਦੋ ਮੁੰਡੇ ਸੀ ਮੇਰੇ ਨਾਲ ਪੜ੍ਹਦੇ ਬਾਣੀਆਂ ਦੇ ਦੋ ਮੁੰਡੇ ਸੀ ਉਹਨਾਂ ਦੇ ਸਿਰ ਤੇ ਦਸਤਾਰ ਨਹੀਂ ਸੀ ਹੁੰਦੀ ਉਹ ਪੂਰਾ ਜਾਨੀ ਕਿ ਤੇਲ ਤੂਲ ਲਾ ਕੇ ਉਹ ਐਂ ਪੂਰੇ ਪਟੇ ਕਰਕੇ ਆਉਂਦੇ ਸੀ ਬਾਕੀ ਸਾਰੇ ਅਸੀਂ ਪੱਕਾਂ ਵਾਲੇ ਹੁੰਦੇ ਸੀ ਸਾਡੇ ਪਿੰਡ ਵਾਲੇ ਸਾਡੇ ਜਿਹੜੇ ਮੁੰਡੇ ਸੀ ਇੱਧਰ ਪਾਕਿਸਤਾਨੋਂ ਆਏ ਪਿੰਡ ਨੇ ਜਿਹੜੇ ਰਫੂਜੀਆਂ ਦੇ ਉਹ ਬੰਨਦੇ ਸੀ ਪਟਕੇ ਤੇ ਜਿਹੜੇ ਮਲਵਈਆਂ ਦੇ ਮੁੰਡੇ ਸਾਡੇ ਨਾਲ ਮਾਲਵੇ ਪੜ੍ਹਦੇ ਦੂਜੇ ਉਹ ਸਾਰੇ ਪੱਗਾਂ ਬੰਨਦੇ ਸੀ ਨਿੱਕੇ ਨਿੱਕੇ ਮੁੰਡੇ ਵੀ ਪੱਗਾਂ ਬੰਨ ਕੇ ਆਉਂਦੇ ਸੀ
ਜਿੰਨੇ ਬੱਚੇ ਪੜ੍ਹਦੇ ਸੀ ਅਸੀਂ ਸਾਡੀ ਕਲਾਸ 'ਚ 40-50 ਹੋਣਗੇ ਸਾਰੇ ਪੜ੍ਹੇ ਹੁੰਦੇ ਸੀ ਦਸਤਾਰਾਂ ਬੰਨਦੇ ਸੀ ਕੋਈ ਦਸਤਾਰ ਇਦਾਂ ਦਾ ਨਹੀਂ ਸੀ ਜਿਹੜਾ ਦਸਤਾਰ ਨਾ ਬੰਨਦਾ ਹੋਵੇ ਬਸ ਉਹ ਦੋ ਮੁੰਡਿਆਂ ਨੂੰ ਛੱਡ ਕੇ ਉਹ ਨਹੀਂ ਸੀ ਬੰਨਦਾ ਬਾਕੀ ਸਾਰੇ ਦਸਤਾਰਾਂ ਬੰਨਦੇ ਸੀ ਹੈ ਹੀ ਨਹੀਂ ਸੀ ਕੁਛ ਜੇ ਮਾਹੌਲ ਹੀ ਇਦਾਂ ਦਾ ਸੀ ਸਭ ਦੇ ਤੁਸੀਂ ਪੁਰਾਣੀਆਂ ਵਿਆਹ ਵੇਖੋ ਮੂਵੀ ਵੇਖ ਲਓ ਪੁਰਾਣੀਆਂ ਵੀਡੀਓ 90 ਦੀਆਂ ਲਾਇਓ 88 ਦੀਆਂ 90 ਦੀਆਂ 95 ਦੀਆਂ ਤੁਸੀਂ ਵਿਆਹਾਂ 'ਚ ਵੇਖਿਓ ਸਭ ਦੇ ਸਿਰਾਂ ਤੇ ਪੱਗਾਂ ਕੋਈ ਨਹੀਂ ਨਿੱਕੇ ਨਿੱਕੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਦੇ ਸਿਰਾਂ ਤੇ ਪੱਗਾਂ ਸੀ ਬਸ ਜਿਵੇਂ ਜਿਵੇਂ ਸਮਾਂ ਲੰਘਦਾ ਗਿਆ ਹੌਲੀ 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 ਜਦੋਂ 2000 ਸਨ 2000 ਆਇਆ ਸਕੂਲਾਂ ਵਿੱਚ ਚੱਲ ਪਿਆ ਹੌਲੀ ਹੌਲੀ ਕੰਮ ਵਿਗੜਦਾ ਵਿਗੜਦਾ 2000 ਵਿੱਚ ਰੰਗੀਨ ਟੀਵੀ ਆ ਗਿਆ ਬਾਬੇ ਪਿੰਡ ਪਿੰਡ ਕੇਬਲਾਂ ਆ ਗਈਆਂ ਉਹ ਬਸ ਫਿਰ ਐਸਾ ਵੇਖ ਵੇਖ ਕੇ ਇੰਨਾ ਅਸਰ ਹੋਇਆ ਆ ਪਿਛਲੇ ਲਾ ਲਓ ਹਿਸਾਬ ਤੁਸੀਂ ਇਹਨਾਂ 20-25 ਸਾਲਾਂ ਵਿੱਚ ਕੀ ਤੋਂ ਕੀ ਬਣ ਗਿਆ ਆ ਤੇ ਸ਼ੁਕਰ ਕਰੀਏ ਮੁੜ ਕੇ ਆ ਰਹੀ ਹੈ ਪੰਜਾਬੀ ਪੰਜਾਬ ਦੇ ਨੌਜਵਾਨ ਜਵਾਨੀ ਜਿਹੜੀ ਹੈ ਪਿਛਲੇ 3-4 ਸਾਲਾਂ ਤੋਂ ਹੁਣ ਹੌਲੀ ਹੌਲੀ ਵਾਪਸ ਆਉਣ ਲੱਗੀ ਆ ਹੁਣ ਦੁਬਾਰਾ ਫੇਰ ਦਸਤਾਰਾਂ ਨਜ਼ਰ ਆਉਣ ਲੱਗ ਰਹੀ ਥੋੜਾ ਥੋੜਾ ਸਪੀਡ ਸਲੋ ਹੈ ਬਣਾਉਣ ਤੇ ਬੜਾ ਟਾਈਮ ਲੱਗਦਾ ਢਾਉਣ ਤੇ ਕਿਹਦਾ ਟਾਈਮ ਲੱਗਦਾ ਜੀ ਕੇਸ ਵੱਡੇ ਕਰਨ ਤੇ ਮਾਵਾਂ ਨੂੰ ਕੇਸ ਤੁਹਾਡੇ ਪਾਲਣ ਤੇ ਮੇਰਿਓ ਵੀਰੋ ਤੁਹਾਡੇ ਕੇਸ ਪਾਲਣ ਤੇ ਨਾ ਮਾਵਾਂ ਨੂੰ ਕਿੰਨੇ ਕਿੰਨੇ ਸਾਲ ਲੱਗ ਜਾਂਦੇ ਤੇਲ ਲਾਉਣਗੀਆਂ ਕਦੇ ਵਾਉਣਗੀਆਂ ਕਦੇ ਕਿਵੇਂ ਐਡੇ ਐਡੇ ਕੇਸ ਮਸਾਂ ਪਾਲ ਕੇ ਕਰਦੇ ਟਾਈਮ ਤੇ ਕੁਛ ਵੀ ਨਹੀਂ ਲੱਗਦਾ ਰੁਪਈਏ 50 ਦਿੰਦੇ ਆ 50-50 ਵੀ ਖੁਰੇ ਲੱਗਦੇ ਹੋਣਗੇ ਕਿੰਨੇ ਕਿੰਨੇ ਕੁ ਲੱਗਦੇ ਹੋਣਗੇ ਬਿਲਕੁਲ ਜਦੋਂ ਕਟਾਉਣ ਜਾਂਦੇ ਆ ਇੰਨੇ ਕੀ ਲੱਗਦੇ ਹੋਣਗੇ ਕਿ ਘੱਟ ਹੀ ਲੱਗਦੇ ਕਦੇ ਨਾਈ ਦੀ ਦੁਕਾਨ ਤੇ ਗਏ ਨਹੀਂ ਕਦੇ ਪਤਾ ਹੀ ਨਹੀਂ ਇਹਦਾ ਕੀ ਕੁਛ ਹੁੰਦਾ ਸਾਡੇ ਇੱਕ ਫੋਨ ਆਇਆ ਥੋੜੇ ਦਿਨ ਪਹਿਲਾਂ ਇੱਕ ਮੁੰਡੇ ਨੂੰ ਸਾਡੇ ਸਿੰਘ ਨੂੰ ਫੋਨ ਆਇਆ ਕਹਿੰਦਾ ਬਾਬਾ ਜੀ ਨੂੰ ਪੁੱਛ ਕੇ ਦੱਸ ਬਈ ਮੈਂ ਕਿਹਾ ਕੀ ਕਹਿੰਦਾ ਵੀ ਮੈਂ ਨਾ ਦਾੜੀ 'ਚ ਛੱਲੇ ਪਵਾਉਣੇ ਆ ਤੇ ਮੈਂ ਪਵਾਇਆ ਵਾਂ ਮੈਂ ਕਿਹਾ ਕਿੱਥੇ ਪਵਾਉਣ ਜਾਏਗਾ ਭਾਈ ਆਖੇ ਨਾਈ ਦੀ ਦੁਕਾਨ ਤੇ ਪਏਗਾ ਤੇ ਮੈਂ ਇਹਨੂੰ ਕਿਹਾ ਮੈਂ ਕਿਹਾ ਉਹਨੂੰ ਫੋਨ ਕਰਕੇ ਕਹੇ ਵੀ ਤੂੰ ਨਾਈ ਦੀ ਦੁਕਾਨ ਤੇ ਜਾਂਦਾ ਚੰਗਾ ਲੱਗਦਾ ਵੀ ਬਹਿਗਾ ਉਸੇ ਕੁਰਸੀ ਤੇ ਜਾ ਕੇ ਤੇ ਤੈਨੂੰ ਤੂੰ ਛੱਲੇ ਦੱਸ ਤੂੰ ਛੱਡ ਪਰੇ ਤੂੰ ਨਾਲੇ ਦਾੜੀ ਭੁਰ ਜਾਂਦੀ ਹੈ ਜਦੋਂ ਛੱਲੇ ਪਵਾ ਲਈ ਨਾ ਇਕੱਠੀ ਕਰਾ ਲੈਂਦੇ ਦਾੜੀ ਫਿਰ ਉਹ ਦਾੜੀ ਜਿਹੜੀ ਹੈ ਭੁਰ ਜਾਂਦੀ ਹੈ ਸਾਰੀ ਵੀ ਤੂੰ ਇਦਾਂ ਹੀ ਸਾਂਭ ਸੰਭਾਲ ਰੱਖ ਲਿਆ ਕਰ ਤੂੰ ਕਿਉਂ ਇੰਨਾ ਚੱਕਰਾਂ 'ਚ ਪੈਂਦਾ ਜਾਣਾ ਨਹੀਂ ਨਾਈ ਦੀ ਦੁਕਾਨ ਤੇ ਨਹੀਂ ਜਾਣਾ ਉਹਨੇ ਉਹਨੂੰ ਫੋਨ ਕੀਤਾ ਕਹਿੰਦੇ ਜਾਣਾ ਨਹੀਂ ਉਹ ਕਹਿੰਦੇ ਉਹਦਾ ਅਗਲੇ ਦਿਨ ਫਿਰ ਫੋਨ ਆ ਗਿਆ ਕਹਿੰਦਾ ਜੇ ਨਾਈ ਘਰ ਸੱਦ ਲਈਏ ਫਿਰ ਲੈ ਕਹਿੰਦਾ ਜੇ ਨਾਈ ਨੂੰ ਹੀ ਘਰ ਸੱਦ ਲਈਏ ਮੈਂ ਕਿਹਾ ਮਰ ਜੋ ਬਰਾ ਇਦਾਂ ਦਾ ਸਿਸਟਮ ਹੈ ਸਾਡੇ ਬੱਚਿਆਂ ਦਾ ਵੇਖੋ ਕਿੰਨੇ ਕਿੰਨੇ ਸਾਲ ਲਾਉਂਦੀਆਂ ਜੀ ਮਾਵਾਂ ਪਾਲਣ ਤੇ ਕਿੰਨੇ ਕਿੰਨੇ ਸਾਲ ਲੱਗ ਜਾਂਦੇ ਐ ਕਟਾਣ ਦੇ ਘਰ ਬਣਾਉਣ ਦੇ ਉੱਤੇ ਤੇ ਬੜਾ ਟਾਈਮ ਲੱਗਦਾ ਜੀ ਇੱਕ ਕੋਠੀ ਨੂੰ ਪਾਉਣ ਦੇ ਉੱਤੇ ਹਿਸਾਬ ਲਾ ਲਓ ਇੱਕ ਸਾਲ ਲੱਗ ਜਾਂਦਾ ਢਾਉਣ ਤੇ ਕੀ ਟਾਈਮ ਲੱਗਣਾ ਢਾਉਣ ਦੇ ਉੱਤੇ ਤੇ ਇੱਕ ਦਿਨ ਲੱਗਣਾ ਜੀ ਜਿਹੜੇ ਮਕਾਨ ਨੂੰ ਇੱਕ ਸਾਲ ਬਣਾਉਣ ਨੂੰ ਲੱਗਿਆ ਸੀ ਢਾਉਣ ਤੇ ਇੱਕ ਦਿਨ ਲੱਗਣਾ ਘਣ ਚੁੱਕ ਲਓ ਇੱਕ ਦਿਨ ਚ ਢਾ ਦਿਓ ਸਾਰੀ ਕੋਠੀ ਇੱਕ ਦਿਨ ਜਿਹੜੀ ਇੱਕ ਸਾਲ ਚ ਬਣਦੀ ਹੈ ਬੇੜਾ ਗਰਕ ਕਰਤਾ ਜੀ ਸਾਡੀ ਜਵਾਨੀ ਦਾ ਤੇ ਸੋਚ ਕੇ ਵੇਖੋ ਜੇ ਆ ਗੁਰਬਾਣੀ ਦੀ ਵਿਚਾਰ ਐਦਾਂ ਸ਼ਬਦ ਜਿਹੜੇ ਐ ਆਉਣ ਫਿਰ ਹਿਲਦਾ ਹੀ ਨਹੀਂ ਸੀ ਮਨ ਆ ਬੇੜਾ ਗਰਕ ਹੋਣਾ ਹੀ ਨਹੀਂ ਸੀ ਲੈ ਆ ਜੇ ਟੀਵੀ ਐ ਕਿਵੇਂ ਅਸਰ ਕਰ ਜੂ ਆ ਇਹਨਾਂ ਨੌਜਵਾਨਾਂ ਦੇ ਕਰਕੇ ਵਿਖਾਵੇ ਜਿਹੜੇ ਸੁਣਦੇ ਨੇ ਜਿਹੜੇ ਸੁਣਦੇ ਨੇ ਉਹਨਾਂ ਦੀ ਗੱਲ ਕਰਦਾ ਮੈਂ ਕੁਰਬਾਨੀ ਸੁਣਦੇ ਨੇ ਜਿਹੜੇ ਲੈ ਇਹਨਾਂ ਦੇ ਐਕਟਰ ਕਰਕੇ ਵਿਖਾਵੇ ਅਸਰ ਕਿਵੇਂ ਕਰ ਦੂੰ ਇਹ ਕਹਿੰਦੇ ਸੀ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਸੁਰਤ 'ਚ ਐ ਵੇਖਦੇ ਆ ਆ ਜੁਝਾਰ ਸਿੰਘ ਦਾ ਇਤਿਹਾਸ ਸੁਣਦੇ ਆ ਆ ਜਿਵੇਂ ਸੁਣ ਰਹੇ ਸੀ ਭਾਈ ਸਾਹਿਬ ਤੋਂ ਵੀ ਜੋਰਾਵਰ ਸਿੰਘ ਫਤਿਹ ਸਿੰਘ ਦੀ ਗੱਲ ਸੁਣਦੇ ਆ ਉਧਰੋਂ ਗੁਰਬਾਣੀ ਦੀ ਵਿਚਾਰ ਸੁਣਦੇ ਆ ਆ ਕਿਹੜੇ ਐਕਟਰ ਉੱਤਰ ਅਸੀਂ ਇਹਨਾਂ ਦੁੱਕੀ ਤਿੱਕੀ ਨੂੰ ਕੱਖ ਨਹੀਂ ਜਾਣਦੇ ਆਖੋ ਸਤਿਨਾਮ ਸ੍ਰੀ ਅਕਾਲ ਸਾਡੇ ਰੋਲ ਮਾਡਲ ਬਣ ਗਏ ਜੀ ਉਹ ਰੋਲ ਮਾਡਲ ਬਣ ਗਏ ਸਾਡੇ ਤੇ ਬਾਬਿਆਂ ਨੇ ਬੇੜਾ ਗਰਕ ਕਰਤਾ ਵੜ ਕੇ ਭੋਰਿਆਂ 'ਚ ਬਹਿ ਗਏ ਤਾਂ ਹੀ ਇਹਨਾਂ ਨੂੰ ਭੋਰੇ ਬਚਾਉਣ ਦੀ ਅੱਗ ਲੱਗੀ ਪਈ ਆ ਵੀ ਕਿਤੇ ਭੋਰੇ ਨੂੰ ਮਾੜਾ ਨਾ ਕਿਉਂਕਿ ਸਾਡੇ ਵਾਲਾ ਭੋਰਾ ਜਾਣਾ ਫਿਰ
ਇਹਨਾਂ ਨੇ ਜੇ ਕਿਤੇ ਸਹੀ ਦੱਸਿਆ ਹੁੰਦਾ ਨਾ ਪੰਜਾਬ ਦੀ ਜਵਾਨੀ ਗਲਤ ਪਾਸੇ ਜਾਣੀ ਨਹੀਂ ਸੀ ਜਾਣੀ ਨਹੀਂ ਸੀ ਜੀ ਪੰਜਾਬ ਦੀ ਜਵਾਨੀ ਇਹ ਵੜ ਕੇ ਲੁਕ ਕੇ ਬਹਿ ਕੇ ਪਤਾ ਹੀ ਨਹੀਂ ਲੱਗਿਆ ਜੀ ਗਏ ਕਿੱਥੇ ਨੇ ਗੱਲਾਂ ਮਾਰਦੇ ਨੇ ਵੱਡੀਆਂ ਵੱਡੀਆਂ ਸਨ 84 ਦਾ ਸਮਾਂ ਆਇਆ ਹੱਕਾਂ ਦੀਆਂ ਗੱਲਾਂ ਕੀਤੀਆਂ ਬਾਬੇ ਜਰਨੈਲ ਸਿੰਘ ਵਰਗਿਆਂ ਨੇ ਆਵਾਜ਼ ਵੀ ਉਠਾਈ 17 ਮਤੇ ਪੰਜਾਬ ਦੀ ਗੱਲ ਕੀਤੀ ਇਹਨਾਂ ਚੋਂ ਕਿਹੜਾ ਬਾਬਾ ਬੋਲਿਆ ਉਦੋਂ ਪਤਾ ਨਹੀਂ ਕਿਹੜੇ ਭੋਰਿਆਂ 'ਚ ਵੜ ਕੇ ਬੈਠੇ ਸੀ ਕਦੇ ਸੁਣਿਆ ਲੁਕੇ ਲੁਕੇ ਹੀ ਰਹੇ ਆ ਜੀ 95 ਤੋਂ ਬਾਅਦ ਫੇਰ ਆ ਗਏ ਖੁੰਮਾ ਵਾਂਗੂ ਬਾਹਰ ਪਹਿਲਾਂ ਫੇਰ ਵੜ ਕੇ ਫੇਰ ਬਾਹਰ ਨਿਕਲੇ ਇਸ ਕਰਕੇ ਇਹਨਾਂ ਗੱਲਾਂ ਨੂੰ ਕਿਰਪਾ ਕਰਕੇ ਸਮਝੋ ਗੁਰਬਾਣੀ ਦੀ ਵਿਚਾਰ ਧਿਆਨ ਲਾ ਕੇ ਸੁਣੀ ਜਾਵੇ ਮਨ ਬਦਲ ਜਾਂਦਾ ਹੈ ਮਨ ਭੱਜ ਨਹੀਂ ਸਕਦਾ ਇੰਨੀ ਤਾਕਤ ਗੰਦਮੰਦ ਵਿੱਚ ਨਹੀਂ ਗੁਰਬਾਣੀ ਨੂੰ ਸੁਣ ਕੇ ਵੇਖੋ ਮਨ ਬਦਲ ਜਾਂਦਾ ਪਿਆਰਿਓ ਜਦੋਂ ਬੰਦਾ ਗਲਤ ਜਦੋਂ ਨਹੀਂ ਸੁਣੇਗਾ ਰੱਬ ਨੂੰ ਨੇੜੇ ਨਹੀਂ ਜਾਣੇਗਾ ਫਿਰ ਕਿਹੜੀਆਂ ਕਿਹੜੀਆਂ ਗਲਤੀਆਂ ਕਰਦਾ ਹੁਣ ਸੁਣੋ ਨਿਕਟ ਨਾ ਬੂਝੇ ਸੋ ਪਰਗ੍ਰਹਿ ਜਾਏ ਪਰਗ੍ਰਹਿ ਉਹ ਜਾਂਦਾ ਜਿਹੜਾ ਨੇੜੇ ਨਹੀਂ ਸੁਣ ਸੁਣੋ ਦੁਬਾਰਾ ਨਿਕਟ ਨਾ ਦੇਖੇ ਪਰਗ੍ਰਹਿ ਜਾਏ ਦਰਬ ਹਿਰੈ ਮਿਥਿਆ ਕਰ ਖਾਏ ਕਹੀ ਜਾਂਦਾ ਜੀ ਗਲਤ ਹੈ ਪਰ ਫਿਰ ਵੀ ਮਾਇਆ ਹੜੱਪੀ ਜਾਂਦਾ ਹੈ ਕੌਣ ਹੈ ਇਹ ਜਿਹੜਾ ਰੱਬ ਨੂੰ ਨੇੜੇ ਨਹੀਂ ਜਾਣਦਾ ਪਰਗ੍ਰਹਿ ਨਜਾਇਜ਼ ਸੰਬੰਧ ਕੌਣ ਬਣਾਉਂਦਾ ਜਿਹੜਾ ਰੱਬ ਨੂੰ ਨੇੜੇ ਨਹੀਂ ਜਾਣਦਾ ਅੱਗੇ ਵੇਖੋ ਪਈ ਖਗੋਰੀ ਹਰ ਸੰਗ ਨਾ ਜਾਣਿਆ ਬਾਜ ਗੁਰੂ ਹੈ ਪਰਮ ਬੁਲਾਣਿਆ ਬਸ ਮਾਇਆ ਨੇ ਐਸੀ ਖੇਡ ਵਰਤਾ ਦਿੱਤੀ ਰੱਬ ਨੂੰ ਨੇੜੇ ਜਾਣਿਆ ਹੀ ਨਹੀਂ ਗੁਰੂ ਬਿਨਾਂ ਭਰਮਾਂ ਵਿੱਚ ਫਿਰਦਾ ਰਿਹਾ ਭਟਕਦਾ ਨਿਕਟ ਨਾ ਜਾਣੇ ਬੋਲੇ ਕੂੜ ਮਾਇਆ ਮੋਹ ਮੂਠਾ ਹੈ ਮੂੜ ਮੂਰਖ ਨੂੰ ਮਾਇਆ ਨੇ ਛਲ ਲਿਆ ਮਾਇਆ ਨੇ ਮੂਰਖ ਨੂੰ ਛਲ ਲਿਆ ਕਹਿੰਦੇ ਨੇੜੇ ਨਾ ਜਾਣਨ ਕਰਕੇ ਝੂਠ ਬੋਲਦਾ ਝੂਠ ਕਿਉਂ ਬੋਲੇ ਜੇ ਰੱਬ ਨੂੰ ਨੇੜੇ ਸਮਝੇ ਅੰਤਰ ਵਸਤ ਦੇ ਸੰਤਰ ਜਾਏ ਬਾਜ ਗੁਰੂ ਹੈ ਪਰਮ ਭੁਲਾਏ ਗੁਰੂ ਤੋਂ ਅਕਲ ਨਹੀਂ ਲੈਂਦਾ ਰੱਬ ਅੰਦਰ ਵਸਦਾ ਹੈ ਇਹ ਬਾਹਰ ਲੱਭਦਾ ਫਿਰਦਾ ਹੈ ਫਿਰਦਾ ਬਾਹਰ ਪਹਾੜ ਦਾ ਕਦੇ ਪਹਾੜਾਂ ਨੂੰ ਜਾ ਚੜਦਾ ਕਦੇ ਉੱਥੇ ਤੀਰਤ ਤੇ ਚੱਲੋ ਕਦੇ ਉੱਥੇ ਚੱਲੋ ਕਦੇ ਫਿਰੀ ਜਾਂਦਾ ਭਟਕਦਾ ਕੱਖ ਨਹੀਂ ਪ੍ਰਾਪਤ ਹੁੰਦਾ ਲਓ ਜੀ ਜਿਸ ਮਸਤਕ ਕਰਮ ਲਿਖਿਆ ਨਾਟ ਸਤ ਗੁਰ ਸੇਵੇ ਖੁੱਲੇ ਕਪਾਟ ਜਿਹਨੇ ਗੁਰੂ ਸਾਹਿਬ ਤੋਂ ਅਕਲ ਲੈ ਕੇ ਸੋਹਣੀ ਕਿਸਮਤ ਬਣਾ ਲਈ ਨਾ ਆਪਣੀ ਪਰਾ ਲੱਭਦ ਜਿਹਦੀ ਸੋਹਣੀ ਲਿਖ ਲਈ ਜਿਹਨੇ ਅਕਲ ਗੁਰੂ ਤੋਂ ਲੈ ਕੇ ਬਸ ਉਹਦੇ ਕਪਾਟ ਖੁੱਲ ਗਏ ਉਹਨੂੰ ਮਿਲ ਜਾਂਦਾ ਇਸ ਕਰਕੇ ਆਹ ਜਿਹੜਾ ਸ਼ਬਦ ਚੱਲ ਰਿਹਾ ਸੀ ਆਠ ਪਹਿਰ ਪ੍ਰਭ ਜਾਣੇ ਐਸੀ ਪ੍ਰੀਤ ਲੋਹਣ ਐਸੀ ਪ੍ਰੀਤ ਫਿਰ ਪੜੋ ਐਸੀ ਪ੍ਰੀਤ ਕਰੋ ਮਨ ਮੇਰੇ ਆਠ ਪਹਿਰ ਪ੍ਰਭ ਜਾਣੋ ਨੇਰੇ ਬਸ ਉਹਨੂੰ ਨੇੜੇ ਨੇੜੇ ਜਾਣ ਨੇੜੇ ਨੇੜੇ ਹਾਜ਼ਰ ਨਾਜ਼ਰ ਸਮਝ ਮਾਲਕ ਹਾਜ਼ਰ ਹੈ ਆਪਣੇ ਆਪ ਨੂੰ ਸਦਾ ਹੀ ਹਜ਼ੂਰੀ ਵਿੱਚ ਸਮਝਿਓ ਸਦਾ ਹੀ ਨੇੜੇ ਸਮਝਣਾ ਭਾਈ ਦੂਰ ਨਹੀਂ ਜਾਣਨਾ ਕਦੇ ਹਾਂਜੀ ਕਹੋ ਨਾਨਕ ਜਾ ਕੇ ਨਿਰਮਲ ਭਾਗ ਹਰ ਚਰਨੀ ਤਾਂ ਕਾ ਮਨ ਲਾਗ ਬਸ ਜਿਹਦੇ ਸੋਹਣੇ ਭਾਗ ਨੇ ਨਾ ਸੋਹਣੇ ਕਰਮ ਲਿਖੇ ਨੇ ਜਿਹਨੇ ਸੋਹਣੇ ਸੋਹਣੇ ਕਰਮ ਕਰਕੇ ਸੋਹਣੇ ਭਾਗ ਬਣਾਏ ਆ ਨਾ ਜਿਹਨੇ ਉਹਦਾ ਗੁਰੂ ਦੇ ਚਰਨਾਂ 'ਚ ਮਨ ਲੱਗਦਾ ਹਰੇਕ ਦਾ ਰੱਬ ਦੇ ਵਿੱਚ ਧਿਆਨ ਉਹਨਾਂ ਦਾ ਟਿਕਦਾ ਜਿਨ੍ਹਾਂ ਨੇ ਸੋਹਣੀ ਪਰਾਲੰਬਤ ਬਣਾ ਲਈ ਆਪਣੀ ਸੋਹਣੇ ਕਰਮ ਲਿਖ ਲਏ ਕਰਮ ਸੋਹਣੇ ਕਰਕੇ ਭਾਗ ਚੰਗੇ ਲਿਖ ਲਏ ਜਿਨ੍ਹਾਂ ਨੇ ਬਾਕੀਆਂ 'ਤੇ ਕਿਰਪਾ ਨਹੀਂ ਹੋਣੀ
ਆਪਣੇ ਭਾਗ ਸੋਹਣੇ ਲਿਖੋ ਇਹ ਤੁਹਾਨੂੰ ਅੱਗੇ ਵੀ ਬਹੁਤ ਵਾਰ ਬੇਨਤੀ ਕੀਤੀ ਹੈ ਹੱਥਾਂ ਦੇ ਇੱਥੇ ਨਹੀਂ ਲਿਖੇ ਹੋਏ ਜੀ ਇੱਥੇ ਨਹੀਂ ਲਿਖਿਆ ਕੁਝ ਵੀ ਇਹਨਾਂ ਹੱਥਾਂ ਉੱਤੇ ਕੁਝ ਨਹੀਂ ਲਿਖਿਆ ਪਰ ਇਹਨਾਂ ਹੱਥਾਂ ਵਿੱਚ ਤਾਕਤ ਬਹੁਤ ਹੈ ਕਰ ਬਹੁਤ ਕੁਝ ਸਕਦਾ ਇਹਨਾਂ ਹੱਥਾਂ ਦਾ ਐਵੇਂ ਹੱਥ ਵਿਖਾਉਂਦੇ ਨਾ ਤੁਰਿਆ ਫਿਰਿਆ ਕਰੋ ਉਹਦੇ ਕੋਲ ਹੱਥ ਵਿਖਾ ਲਓ ਉਹਦੇ ਕੋਲ ਹੱਥ ਵਿਖਾ ਲਓ ਇਹਨਾਂ ਹੱਥਾਂ ਨਾਲ ਕੰਮ ਕਰਨਾ ਸ਼ੁਰੂ ਕਰ ਦਿਓ ਅਮਰੀਕਾ ਕੈਨੇਡਾ ਵਾਲਿਆਂ ਨੇ ਕਿਸੇ ਨੂੰ ਹੱਥ ਉੱਥ ਨਹੀਂ ਵਿਖਾਏ ਕਦੀ ਮਿਹਨਤ ਕਰਦੇ ਨੇ ਤਰੱਕੀ ਕਰਦੇ ਨੇ ਕਿਤੇ ਦੀ ਕਿਤੇ ਪਹੁੰਚ ਕੇ ਵੇਖੋ ਸਾਰੇ ਬੰਦੇ ਕੰਮ ਕਰਦੇ ਆ ਮਿਹਨਤ ਕਰਦੇ ਆ ਟੈਕਸ ਭਰਦੇ ਆ ਕਿੰਨੇ ਸੋਹਣੇ ਦੇਸ਼ ਉਹਨਾਂ ਨੇ ਬਣਾਏ ਆ ਹੱਥੀ ਕੰਮ ਕਰਨ ਵਾਲੇ ਬੰਦੇ ਕਦੇ ਭੁੱਖੇ ਨਹੀਂ ਮਰਦੇ ਹੱਥਾਂ ਤੇ ਕੁਝ ਨਹੀਂ ਲਿਖਿਆ ਜਗ੍ਹਾ ਜਗ੍ਹਾ ਉੱਤੇ ਹੱਥ ਵਿਖਾਉਂਦੇ ਤੁਰੇ ਫਿਰਦੇ ਆ ਅਜੇ ਵੀ ਦੁਨੀਆ ਬਹੁਤ ਭਰਮਾਂ ਵਿੱਚ ਹੈ ਜੀ ਸਵੇਰੇ ਤੁਸੀਂ ਟੀਵੀ ਆਨ ਕਰੋ ਆ ਹੁਣ ਜੇ ਆਪਾਂ ਲਾਈਵ ਟੈਲੀਕਾਸਟ ਕਰਾਈਏ ਜਿਵੇਂ ਆਪਾਂ ਪਿਛਲੇ ਜਦੋਂ ਵਿਸਾਖੀ ਦਾ ਦੀਵਾਨ ਲਾਈਵ ਕਰਾਇਆ ਟੈਲੀਕਾਸਟ ਹੋਇਆ ਨਾ ਚੜ੍ਹਦੀ ਕਲਾ ਟੀਵੀ ਤੇ ਮੈਨੂੰ ਲੱਗਦਾ ਹੈ ਵੀ ਇੱਕ ਪ੍ਰੋਗਰਾਮ ਲਾਈਵ ਕਰਾਉਣ ਦੇ ਪੈਸੇ ਕਿੰਨੇ ਲੱਗਦੇ ਆ 3.5 ਲੱਖ ਸਵਾ 3 ਲੱਖ ਵੇਖੋ ਸਵਾ 3 3.5 ਲੱਖ ਲੱਗ ਜਾਂਦਾ ਤਾਂ 3 ਘੰਟੇ ਲਾਈਵ ਚੱਲਦਾ ਤੇ ਜਿਹੜੇ ਰੋਜ਼ ਚੈਨਲਾਂ ਉੱਤੇ ਘੰਟਾ ਘੰਟਾ ਲਾਉਂਦੇ ਆ ਕਿ ਟੀਵੀ ਦੱਸਦੇ ਆ ਕਦੇ ਕੁਛ ਦੱਸਦੇ ਆ ਕਦੇ ਹਿਸਾਬ ਲਾ ਕੇ ਵੇਖੋ ਵੀ ਵੱਡੇ ਵੱਡੇ ਚੈਨਲਾਂ ਤੇ 1 ਘੰਟੇ ਦੇ ਰੋਜ਼ ਦੇ ਕਿੰਨੇ ਪੈਸੇ ਦਿੰਦੇ ਹੋਣਗੇ ਤੇ ਜਿਹੜੇ ਬੰਦੇ ਰੋਜ਼ ਆਪ ਰੋਜ਼ ਲੱਖਾਂ ਰੁਪਇਆ ਚੈਨਲ ਨੂੰ ਦਿੰਦੇ ਆ ਮਹੀਨੇ ਦਾ ਇਕੱਠਾ ਇਕੱਠੀ ਗੱਲ ਕਰ ਲੈਂਦੇ ਹੋਣਗੇ 1 ਮਹੀਨੇ ਦਾ ਪੈਕੇਜ ਲੈਂਦੇ ਹੋਣਗੇ ਵੀ 1 ਮਹੀਨੇ ਦਾ ਤੈਨੂੰ 60 ਲੱਖ ਰੁਪਇਆ ਦੇਵਾਂਗੇ 2 ਲੱਖ ਰੋਜ਼ ਦਾ 1 ਸਾਲ ਦਾ ਵੇਖੋ ਕਿੰਨਾ ਪੈਸਾ ਦਿੰਦੇ ਐ 5 ਕਰੋੜ ਰੁਪਇਆ ਤੱਕ 5 ਕਰੋੜ ਤੱਕ ਆ ਹੱਥ ਵਿਖਾਉਣ ਵਾਲੇ 1 ਸਾਲ ਦਾ ਦਿੰਦੇ ਐ ਸੋਚ ਕੇ ਵੇਖੋ ਇਹ ਆਪ ਕਿੰਨਾ ਕਮਾਉਂਦੇ ਹੋਣਗੇ ਪਰ ਉੱਥੇ ਬੈਠੇ ਹੀ ਕਹੀ ਜਾਂਦੇ ਨੇ ਨਾ ਐ ਕਰ ਲਓ ਜੀ ਤੁਹਾਡੇ ਜੀ ਆਹ ਠੀਕ ਨਹੀਂ ਜੀ ਆਹ ਠੀਕ ਨਹੀਂ ਜੀ ਆਹ ਰਸੋਈ ਢਾ ਦਿਓ ਜੀ ਆਹ ਗਲਤ ਬਣ ਗਿਆ ਜੀ ਐ ਗਲਤ ਬਣ ਗਿਆ ਆਪਣੇ ਵਰਗੇ ਮਗਰ ਲੱਗ ਕੇ ਫਿਰ ਕਰੀ ਜਾਂਦੇ ਨੇ ਤੇਰਾ ਵੀਜ਼ਾ ਤਾਂ ਨਹੀਂ ਲੱਗਦਾ ਤੇਰਾ ਫਲਾਣਾ ਕੰਮ ਤਾਂ ਨਹੀਂ ਹੁੰਦਾ ਫਲਾਣਾ ਇਹੀ ਕੁਝ ਚੱਲੀ ਜਾਂਦਾ ਤੁਸੀਂ ਰੋਜ਼ ਸੁਣ ਕੇ ਵੇਖੋ ਮੈਂ ਕਈ ਵਾਰੀ ਸੁਣਿਆ ਮੈਂ ਘੰਟਾ ਘੰਟਾ ਬਹਿ ਕੇ ਸੁਣੀ ਜਾਂਦਾ ਹੁੰਦਾ ਮੈਨੂੰ ਕਈ ਵਾਰੀ ਕਹਿਣਗੇ ਵੀ ਇਹਨਾਂ ਦਾ ਕੀ ਸੁਣਨਾ ਮੈਂ ਕਹਿੰਦਾ ਮੈਂ ਵੇਖਣਾ ਹੈ ਵੀ ਇਹ ਕਹਿੰਦੇ ਕੀ ਆ ਕਿਸੇ ਨੂੰ ਕੁਝ ਦੱਸ ਦੇਣਗੇ ਕਿਸੇ ਨੂੰ ਕਹਿਣਗੇ ਉੱਥੇ ਆ ਕੇ ਪਾਣੀ 'ਚ ਐਂ ਪਾਇਆ ਫਲਾਣੇ ਥਾਂ 'ਤੇ ਐਂ ਕਰਿਆ ਤੇਰੇ ਘਰੇ ਮੋਟਰਸਾਈਕਲ ਖੜਾ ਉਹਨੂੰ ਵੇਚ ਦੇ ਪੁਰਾਣਾ ਖੜਾ ਉਹ ਵੇਚ ਦੇ ਇੱਦਾਂ ਦੀਆਂ ਗੱਲਾਂ ਮਾਰੀ ਜਾਣਗੀਆਂ ਕੋਈ ਲੌਜੀਕ ਨਹੀਂ ਕੋਈ ਦਲੀਲ ਨਹੀਂ ਬਿਲਕੁਲ ਬਕਵਾਸ ਐਦਾਂ ਦਾ ਕੁਝ ਹੋ ਹੀ ਜਾਂਦਾ ਘਰੇ ਸੱਦ ਕੇ ਕਹਿੰਦਾ ਮੈਨੂੰ ਭੋਜਨ ਕਰਾਇਓ ਫਿਰ ਕਹਿੰਦਾ ਹਲਕਾ ਭੋਜਨ ਕਰਾਉਣਾ ਸੀ ਹਲਕਾ ਭੋਜਨ ਉਹਨਾਂ ਨੇ ਹਲਕਾ ਭੋਜਨ ਲੈ ਆਂਦਾ ਉਹਨਾਂ ਨੇ ਆਖਿਆ ਵੀ ਚਲੋ ਸੇਬ ਸੂਬ ਕੱਟ ਦਿਓ ਥੋੜਾ ਬਹੁਤ ਮਾੜਾ ਮੋਟਾ ਕਹਿੰਦੇ ਨਾਲ ਉਹ ਬਣਾਤਾ ਸਾਰਾ ਕੁਝ ਵੇਖਣ ਦੀ ਗੱਲ ਹੈ ਕਹਿੰਦਾ ਹਲਕਾ ਭੋਜਨ ਇਹ ਥੋੜਾ ਹੁੰਦਾ ਕਹਿੰਦੇ ਕੀ ਕਹਿੰਦੇ ਪੂੜੀਆਂ ਹਲਕੀਆਂ ਹੁੰਦੀਆਂ ਕਹਿੰਦੇ ਪੂੜੀਆਂ ਹਲਕੀਆਂ ਕਿਵੇਂ ਹੋਈਆਂ ਕਹਿੰਦੇ ਤੈਰ ਕੇ ਉੱਤੇ ਆ ਜਾਂਦੀਆਂ ਨੇ ਇਹਨੂੰ ਹਲਕਾ ਭੋਜਨ ਕਹਿੰਦੇ ਆ ਜਿਹੜੀ ਪਾਣੀ 'ਚ ਉਹਦੇ ਤੇਲ 'ਚ ਛੱਡੋ ਤੈਰ ਕੇ ਆਪੇ ਹੀ ਉੱਤੇ ਆਵੇ ਕਹਿੰਦੇ ਇਹ ਹਲਕੇ ਭੋਜਨ ਹੁੰਦੇ ਨੇ ਹਲਕਾ ਭੋਜਨ ਕਹਿੰਦੇ ਇਹ ਹੈ ਬਸ ਫਿਰ ਸਾਡੇ ਵਰਗੇ ਵਿਹਲੇ ਖਾਈ ਜਾਂਦੇ ਫਿਰ ਪਿੰਜਣੀਆਂ ਵੇਖਿਆ ਕਰੋ ਇਹਨਾਂ ਦੀਆਂ ਸੱਚੀ ਆਮ ਬੰਦਾ ਜਿਹੜਾ ਮਿਹਨਤ ਕਰਨ ਵਾਲਾ ਹੈ ਜਦੋਂ ਉਹਦੇ ਚਾਰ ਚਾਰ ਬਣ ਜਾਂਦੇ ਆ ਇੱਕ ਇੱਕ ਪੱਟਣ ਵਾਲੇ ਆ ਸਾਡੇ ਕਈ ਬਾਬੇ ਪੱਟਣ ਵਾਲੇ ਹੀ ਨੇ ਬਸ ਹੁਣ ਵੀ ਬੰਬ ਫਟਿਆ ਫਟਣ ਵਾਲੇ ਹੀ ਨੇ 5-4 ਤੇ ਸੱਚੀ ਐਂ ਤਿਆਰ ਨੇ ਫਟਣ ਨੂੰ ਵੀ ਐਂ ਲੱਗਦਾ ਡਰੰਮ ਹੀ ਰਿੜਿਆ ਜਾਂਦਾ ਬਹੁਤੇ ਵੀਲ ਚੇਅਰ ਤੇ ਪਹੁੰਚ ਗਏ ਬਸ ਤੁਰ ਨਹੀਂ ਸਕਦੇ ਵੀ ਇਹ ਹੁਣ ਵੀ ਫਟਿਆ ਹੁਣ ਵੀ ਫਟਿਆ ਸੱਚੀ ਤੁਰਦੇ ਨਹੀਂ ਰੁੜਦੇ ਨੇ ਤੁਰਦੇ ਨਹੀਂ ਰੁੜਦੇ ਐ ਆਹ ਹਾਲ ਹੋਇਆ ਵੀ ਮਰ ਜੋ ਮਾੜਾ ਮੋਟਾ ਕੁਝ ਖਾਣੇ ਹੋ ਜਿਹੜੇ ਬੰਦੇ ਨੂੰ ਸਰੀਰ ਦਾ ਨਹੀਂ ਪਤਾ ਲੱਗਦਾ ਰੱਬ ਨੂੰ ਕਿੱਥੇ ਫੀਲ ਕਰ ਲਓ ਜਿਹਨੂੰ ਢਿੱਡ ਨਹੀਂ ਫੀਲ ਹੁੰਦਾ ਯਾਰ ਆਪਣਾ ਸੋਚ ਕੇ ਵੇਖੋ ਸਮਝ ਕੇ ਵੇਖਿਓ ਤੁਸੀਂ ਕਹੋਗੇ ਵੀ ਢਿੱਡ ਦਾ ਤੇ ਰੱਬ ਦਾ ਕੀ ਸੰਬੰਧ ਹੈ ਬਿਲਕੁਲ ਸੰਬੰਧ ਹੈ ਤੁਸੀਂ ਕਹੋਗੇ ਵੀ ਇਹ ਗੱਲ ਨਾਲ ਜੁੜਦੀ ਹੈ ਕਿਤੇ 100% ਜੁੜਦੀ ਹੈ ਕਿਉਂ ਨਹੀਂ ਜੁੜਦੀ ਪਰਮਾਤਮਾ ਨੂੰ ਫੀਲ ਕਰਨ ਵਾਲਾ ਬਹੁਤ ਅਵੇਅਰ ਚਾਹੀਦਾ ਜਾਗਿਆ ਹੋਇਆ ਸੁੱਤੀ ਸੁਰਤ ਵਾਲਾ ਬੰਦਾ ਰੱਬ ਨੂੰ ਵੇਖ ਲਏਗਾ
ਸੁੱਤੀ ਸੁਰਤ ਵਾਲਾ ਬੰਦਾ ਪਰਮਾਤਮਾ ਨੂੰ ਮਹਿਸੂਸ ਕਰ ਲੈਗਾ, ਉਹ ਜਿਹੜਾ ਬਹੁਤ ਸੂਖਸ਼ਮ ਹੈ ਉਸ ਪਰਮਾਤਮਾ ਨੂੰ ਫੀਲ ਕਰਨ ਵਾਸਤੇ ਬੜੀ ਬਰੀਕ ਸੁਰਤ ਚਾਹੀਦੀ ਹੈ ਜੀ। ਜਿਹੜਾ ਬੰਦਾ ਆਪਣਾ ਢਿੱਡ ਨਹੀਂ ਫੀਲ ਕਰਦਾ ਕੀ ਖਾਈ ਜਾਂਦਾ ਕੁਝ ਪਤਾ ਹੀ ਨਹੀਂ ਲੱਗਦਾ, ਉਹ ਰੱਬ ਨੂੰ ਕੀ ਫੀਲ ਕਰ ਲੂ, ਪਰਮਾਤਮਾ ਤੱਕ ਉਹਦੀ ਸੁਰਤ ਕਿਵੇਂ ਚਲੀ ਜਾਏਗੀ, ਐਡਾ ਵੱਡਾ ਮਾਲਕ ਉਹਨੂੰ ਕਿੱਥੋਂ ਫੀਲ ਹੋ ਜਾਏਗਾ। ਪੇਟ ਭਰਿਓ ਪਸ਼ੂਆ ਜਿਉਂ ਸੋਇਓ, ਮਨੁੱਖ ਜਨਮ ਹੈ ਹਾਰਿਓ, ਦੀਨ ਵਸਾਰਿਓ ਰੇ ਦੀਵਾਨੇ। ਤੂੰ ਧਰਮ ਛੱਡ ਦਿੱਤਾ, ਢਿੱਡ ਭਰ ਕੇ ਪਸ਼ੂ ਵਾਂਗੂ ਸੌਂ ਗਿਆ। ਕਹਿੰਦੇ ਪਸ਼ੂ ਢਿੱਡ ਭਰ ਕੇ ਸੌਂਦਾ ਹੈ, ਬੰਦਾ ਢਿੱਡ ਭਰ ਕੇ ਨਹੀਂ ਸੌਂਦਾ। ਨੋਟ ਕਰ ਲਿਓ, ਬੰਦਾ ਢਿੱਡ ਭਰ ਕੇ ਨਹੀਂ ਸੌਣਾ ਚਾਹੀਦਾ, ਪਸ਼ੂ ਢਿੱਡ ਭਰ ਕੇ ਸੌਂਦਾ ਹੈ। ਜੇ ਜਦੋਂ ਵੀ ਪ੍ਰਸ਼ਾਦਾ ਛਕੋ ਇੱਕ ਰੋਟੀ ਦੀ ਭੁੱਖ ਰੱਖ ਕੇ ਸੌਂਦਾ, ਜਿੰਨੀ ਭੁੱਖ ਹੋਵੇ ਅੱਧਾ ਹੀ ਛਕਿਆ ਕਰੋ। ਬਾਕੀ ਚਲੋ ਜਿਹੜੇ ਬੰਦਿਆਂ ਨੇ ਕੰਮ ਕਰਨੇ ਨੇ, ਮਿਹਨਤ ਕਰਨੀ ਹੈ, ਸਾਰਾ ਦਿਨ ਖੇਤਾਂ 'ਚ ਕਹੀ ਚਲਾਉਣੀ ਹੈ, ਉਹਨਾਂ ਦੇ ਸਭ ਖਾਧਾ ਹਜ਼ਮ ਹੋ ਜਾਂਦਾ। ਪਰ ਅੱਜ ਕੱਲ੍ਹ ਇੰਨਾ ਫਿਜ਼ੀਕਲੀ ਕੰਮ ਹੈ ਨਹੀਂ, ਬਹੁਤਾ ਕੰਮ ਤਾਂ ਹੈ ਹੀ ਨਹੀਂ, ਉਹਨਾਂ ਕੁ ਛਕ ਲਓ ਜਿੰਨਾ ਕੁ ਲੋੜ ਹੈ, ਉਦੋਂ ਵੀ ਘੱਟ ਛਕੋ, ਭੁੱਖ ਤੋਂ ਘੱਟ ਛਕੋ। ਜੇ ਚਾਰ ਦੀ ਭੁੱਖ ਹੋਵੇ ਤਿੰਨ ਹੀ ਛਕਿਆ ਕਰੋ, ਦੋ ਹੀ ਪ੍ਰਸ਼ਾਦੇ ਛਕਿਆ ਕਰੋ, ਉਹਨਾਂ ਕੁ ਹਲਕਾ ਭੋਜਨ ਰੱਖੋ, ਫਿਰ ਕਾਇਮ ਰਵਾਂਗੇ। ਤੇਰਾਂ ਦੇ ਟੇਵੇ ਲਾਉਣ ਵਾਲੇ ਤੁਸੀਂ ਵੇਖੋ ਬੈਠੇ ਆ, ਬਸ ਪੜੇ ਆ ਜੀ ਇਦਾਂ ਦੇ, ਤੇ ਹੱਥ ਵੇਖਦੇ ਆ। ਤੇ ਮੈਂ ਤੁਹਾਨੂੰ ਅੱਗੇ ਵੀ ਇੱਕ ਵਾਰ ਹੱਸਦਾ ਸੀ ਨਾ ਵੀ ਹੱਥ ਵੇਖਦੇ ਆ, ਪਰ ਹੱਥ ਤੇ ਬਾਂਦਰ ਦਾ ਵੀ ਸੇਮ ਹੀ ਹੁੰਦਾ, ਕਦੇ ਬਾਂਦਰ ਦਾ ਹੱਥ ਕਿਉਂ ਨਹੀਂ ਵੇਖਦੇ? ਸਾਡੇ ਇੱਥੇ ਬਾਂਦਰ ਰੱਖੇ ਨੇ, ਤੁਸੀਂ ਉਹਨਾਂ ਦਾ ਇਦਾਂ ਹੱਥ ਵੇਖੋ ਨਾ, ਲਕੀਰਾਂ ਸੇਮ ਬੰਦੇ ਵਰਗੀਆਂ ਹੁੰਦੀਆਂ, ਬਾਂਦਰ ਦਾ ਬੰਦੇ ਵਰਗੀਆਂ ਲਕੀਰਾਂ ਬਾਂਦਰ ਦੇ ਹੁੰਦੀਆਂ, ਬਾਂਦਰ ਦੇ ਹੱਥ ਕਿਉਂ ਨਹੀਂ ਵੇਖਦੇ? ਕਿਉਂਕਿ ਬਾਂਦਰ ਦੇ ਜੇਬ ਨਹੀਂ ਹੁੰਦੀ, ਤੇਰੇ ਜੇਬ ਹੈ ਮੇਰੇ, ਦਾ ਮਤਲਬ ਤੇਰਾ ਹੱਥ ਨਹੀਂ ਵੇਖਦਾ, ਉਹ ਕੀ ਵੇਖਦਾ? ਤੇਰੀ ਜੇਬ ਵੇਖਦਾ। ਬੜੇ ਵਿਗੜੇ ਬੰਦੇ ਇੱਥੇ ਸਾਡੇ ਕੋਲ ਆ ਗਿਆ ਸੀ, ਪੰਡਿਤ ਸੀ, ਉਹਨੇ ਇਦਾਂ ਤਿਲਕ ਲਾਇਆ ਮੈਨੂੰ, ਕਹਿੰਦਾ ਮੈਂ ਸਪੈਸ਼ਲ ਮਿਲਣਾ। ਮੈਂ ਕਿਹਾ ਫੇਰ ਆ ਜਾਓ ਕਿਸੇ ਦਿਨ, ਫੇਰ ਆ ਗਿਆ, ਸੱਚੀ ਆ ਗਿਆ ਥੋੜੇ ਦਿਨਾਂ ਬਾਅਦ। ਤੇ ਤੁਹਾਨੂੰ ਦੱਸਿਆ ਸੀ ਮੈਂ ਜਦੋਂ ਅਟੈਕ ਹੋਇਆ ਸੀ ਪਿਛਲੇ ਸਾਲ, ਉਦੋਂ ਦੀ ਹੋਈ ਗੱਲ ਹੈ। ਤੇ ਮੈਨੂੰ ਆ ਕੇ ਕਹਿੰਦਾ ਜੀ ਮੈਂ ਵੇਖਿਆ ਮੈਂ ਬਹੁਤ ਦੁਖੀ ਹਾਂ, ਸੱਚੀ ਮੈਨੂੰ ਕਹਿੰਦਾ, ਮੈਂ ਨਾ ਭੈੜਾ ਜਿਹਾ ਮੂੰਹ ਬਣਾ ਕੇ ਆ ਕੇ ਕਹਿੰਦਾ ਦੁਖੀ ਹਾਂ ਮੈਂ। ਮੈਂ ਕਿਹਾ ਕੀ ਹੋ ਗਿਆ ਪੰਡਿਤ ਜੀ? ਪਹਿਲੀ ਵਾਰੀ ਮਿਲਿਆ। ਕਹਿੰਦਾ ਜੀ ਤੁਹਾਡੇ ਤੇ ਅਟੈਕ ਫੇਰ ਹੋਣਾ ਹੈ। ਮੈਂ ਕਿਹਾ ਫੇਰ? ਕਹਿੰਦਾ ਘਰ ਬਹਿ ਕੇ ਜਾਪ ਕਰਨਾ ਇੱਕ ਸਾਲ ਵਾਸਤੇ। ਮੈਂ ਕਿਹਾ ਫੇਰ? ਕਹਿੰਦਾ ਟੱਬਰ ਦਾ ਖਰਚਾ ਦੇ ਦਿਓ, ਆਖੋ ਸਤਨਾਮ। ਮੈਂ ਕਿਹਾ ਜਦੋਂ ਚਲੋ 10 ਕੁ ਮਿੰਟ ਲਾਏ। ਕਹਿੰਦਾ ਜੀ ਉਹਨੇ ਮੇਰੇ ਕੋਲ ਤਿੰਨ ਚਾਰ ਬਾਬਿਆਂ ਦੇ ਨਾਂ ਲਏ, ਮੈਂ ਸਟੇਜ ਤੇ ਨਹੀਂ ਦੱਸ ਸਕਦਾ। ਕਹਿੰਦੇ ਉਹ ਬਾਬਾ ਵੀ ਮੈਂ ਮੇਰੇ ਕੋਲ ਆਉਂਦਾ ਹੈ, ਉਹ ਬਾਬੇ ਦੇ ਮੈਂ ਜਾਪ ਕੀਤੇ, ਫਲਾਣੇ ਬਾਬੇ ਦੇ ਮੈਂ ਜਾਪ ਕੀਤੇ, ਫਲਾਣੇ ਬਾਬੇ ਨੇ ਬਾਬਾ ਵੀ ਮੇਰੇ ਤੋਂ ਜਾਪ ਕਰਾਉਂਦਾ ਹੈ। ਮੈਂ ਕਿਹਾ ਮੈਂ ਵੀ ਕਰਾ ਲੈਂਦਾ ਜੇ 5-4 ਸਾਲ ਪਹਿਲਾਂ ਤੂੰ ਮੈਨੂੰ ਮਿਲਦਾ, ਮੈਂ ਜਦੋਂ ਬਾਬਾ ਹੀ ਸੀ। ਮੈਂ ਕਿਹਾ ਹੁਣ ਜਦੋਂ ਤੂੰ ਗੱਲ ਕਰਦਾ ਨਾ ਮੇਰੇ ਨਾਲ, ਇਹ ਚੇਤਾ ਰੱਖ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਚਾਰ ਕਰਦਾ, ਤੂੰ ਬਾਬਿਆਂ ਨੂੰ ਠੱਗ ਸਕਦਾ ਹੋਏਗਾ, ਤੂੰ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਨੂੰ ਨਹੀਂ ਠੱਗ ਸਕਦਾ। ਸਤਿ ਸ੍ਰੀ ਅਕਾਲ। ਬਸ ਫਿਰ ਮੈਂ ਲਗਾਤਾਰ ਅੱਧਾ ਘੰਟਾ ਘੱਟ ਤੋਂ ਘੱਟ ਮੈਂ ਬੋਲੀ ਗਿਆ, ਚੁੱਪ ਕਰਕੇ ਹਾਂਜੀ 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 ਕਰਕੇ ਹੋ ਗਿਆ। ਉਹਨੂੰ ਤੇ ਇਸ ਵੀ 50,000 ਰੁਪਈਆ ਇਹਨਾਂ ਨੇ ਹੁਣੇ ਹੀ ਦੇ ਦੇਣਾ, ਬਸ ਵੀ ਮੇਰੇ ਲਈ ਜਾਪ ਕਰੀ ਚੱਲ, ਮੇਰੇ ਲਈ ਤੂੰ ਇਦਾਂ ਕਰੀ ਚੱਲ। ਸੋ ਇਸ ਕਰਕੇ ਭਾਈ ਇਦਾਂ ਦੇ ਲੋਕ ਜਿਹੜੇ ਆ ਬੁੱਧੂ ਉਹਨਾਂ ਨੂੰ ਹੀ ਬਣਾਉਂਦੇ ਆ। ਜਦੋਂ ਅਸੀਂ ਸੱਚਾ ਗਿਆਨ ਪ੍ਰਾਪਤ ਨਹੀਂ ਕਰਦੇ ਫਿਰ ਸਾਨੂੰ ਮੂਰਖ ਬਣਾਉਣ ਵਾਲੇ ਬੜੇ ਆ ਜਾਣਗੇ, ਬੜੇ ਟੋਲੇ ਤੁਰੇ ਫਿਰਦੇ ਆ ਜੀ ਬੁੱਧੂ ਬਣਾਉਣ ਵਾਲੇ। ਪੰਜਾਬ ਦੇ ਵੀਰਾਂ ਭਰਾਵਾਂ ਨੂੰ ਬੇਨਤੀ ਹੈ ਗੁਰਬਾਣੀ ਪੜ੍ਹ ਲਓ, ਬਸ ਗੁਰਬਾਣੀ ਦਾ ਗਿਆਨ ਪ੍ਰਾਪਤ ਕਰ ਲਓ। ਜਦੋਂ ਫਿਰ ਆਪਾਂ ਇਦਾਂ ਪੜ੍ਹ ਲੈਣਾ, ਸਾਹਾ ਗਣਹਿ ਨਕਰਹਿ ਵਿਚਾਰ ਸਾਹੇ ਉੱਪਰ ਇੱਕ ਅੰਕਾਰ, ਜਦੋਂ ਇਹਨਾਂ ਸ਼ਬਦਾਂ ਨੂੰ ਪੜ੍ਹਨਾ, ਝੂਠ ਨਾ ਬੋਲ ਪਾਂਡੇ ਸੱਚ ਕਹੀਏ, ਜਦੋਂ ਫਿਰ ਸਭ ਸਹਿ ਉੱਪਰ ਗੁਰ ਸ਼ਬਦ ਵਿਚਾਰ, ਜਦੋਂ ਇਹ ਬਚਨ ਆਪਾਂ ਇਦਾਂ ਪੜਾਂਗੇ ਫਿਰ ਕਿਵੇਂ ਕੋਈ ਬੁੱਧੂ ਬਣਾ ਜਾਏਗਾ ਸਾਨੂੰ? ਕਿਸੇ ਦੀ ਕੀ ਔਕਾਤ ਹੈ ਬੰਦਾ ਸਾਡੇ ਸਾਹਮਣੇ ਗੱਲ ਕਰ ਜਾਏ, ਕਿਵੇਂ ਮੂਰਖ ਬਣਾ ਜਾਏਗਾ ਸਾਨੂੰ? ਅੱਜ ਅੱਜ ਹਰੇਕ ਹੀ ਸਾਨੂੰ ਬੁੱਧੂ ਬਣਾ ਜਾਂਦਾ, ਹਰੇਕ ਹੀ ਮਾੜਾ ਜਿਹਾ ਸਾਡੇ, ਤੇਰੇ ਘਰ ਭੂਤ ਵੜੇ ਆ, ਤੇਰੇ ਘਰ ਪ੍ਰੇਤ ਵੜੇ ਆ, ਤੇਰੇ ਘਰ ਐਂ ਹੋ ਗਿਆ, ਆਪਾਂ ਡਰ ਜਾਂਦੇ ਹਾਂ।
ਤਾਂ ਕਰਕੇ ਭਾਈ ਆਪ ਗੁਰਬਾਣੀ ਪੜ੍ਹਨ ਦਾ ਸੁਭਾਅ ਬਣਾਓ। ਸਤਿਗੁਰ ਦੇ ਅੱਗੇ ਕੰਪਲੀਟ ਸਰੈਂਡਰ ਕਰ ਦਿਓ, ਆਪਣਾ ਆਪ ਭੇਂਟ ਕਰ ਦਿਓ, ਫਿਰ ਅਸਲ 'ਚ ਗੱਲ ਬਣਨੀ ਹੈ। ਮਨ ਵਿੱਚ ਹੈ ਸਤਿਗੁਰ ਕਿਰਪਾ ਤੇ ਸੇਵਕ ਕੇ ਕਾਰਜ ਲਓ ਪੜੋ। ਇਹ ਮਨ ਨੂੰ ਵੇਚਣਾ ਪੈਣਾ ਹੈ। ਗੁਰ ਕੇ ਗ੍ਰਹਿ ਸੇਵਕ ਜੋ ਰਹੇ, ਗੁਰ ਕੀ ਆਗਿਆ ਮਨ ਵੈਸੇ। ਲਓ ਸੁਣੋ, ਗੁਰ ਕੇ ਗ੍ਰਹਿ ਸੇਵਕ ਜੋ ਰਹੇ, ਗੁਰ ਕੀ ਆਗਿਆ ਮਨ ਵੈਸਾ ਹੈ। ਜੋ ਗੁਰੂ ਜੀ ਆਗਿਆ ਕਰਦੇ ਨੇ ਉਹਨੂੰ ਸਹਿਜਿਆ ਕਰ ਪਾਈ, ਜੋ ਗੁਰੂ ਸਾਹਿਬ ਕਹਿੰਦੇ ਨੇ ਉਹਨਾਂ ਨੂੰ ਬਚਨਾਂ ਨੂੰ ਮੰਨ ਲਿਆ ਕਰ। ਗੁਰੂ ਦੇ ਗ੍ਰਹਿ ਰਹਿਣ ਦਾ ਮਤਲਬ ਹੈ ਗੁਰੂ ਦੇ ਘਰ ਵਿੱਚ ਸੁਰਤ ਕਰਕੇ ਰਿਹਾ ਕਰ, ਸਦਾ ਗੁਰੂ ਦੇ ਘਰ 'ਚ ਰਹਿ ਸੁਰਤ ਕਰਕੇ। ਸਰੀਰ ਕਰਕੇ ਸਦਾ ਗੁਰਦੁਆਰੇ ਨਹੀਂ ਰਿਹਾ ਜਾਂਦਾ, ਮਨ ਕਰਕੇ ਸਦਾ ਗੁਰੂ ਦੇ ਗ੍ਰਹਿ ਰਹਿ। ਜੋ ਗੁਰੂ ਸਾਹਿਬ ਹੁਕਮ ਕਰਦੇ ਹੈ ਉਹਨੂੰ ਸੁਣ ਸਮਝ ਤੇ ਮੰਨ। ਜੋ ਗੁਰੂ ਸਾਹਿਬ ਕਹਿੰਦੇ ਹੈ ਉਹਨਾਂ ਬਚਨਾਂ ਨੂੰ ਸੁਣ ਲਿਆ ਕਰੀਏ, ਸਮਝ ਲਿਆ ਕਰੀਏ, ਮੰਨ ਲਿਆ ਕਰੀਏ। ਅਸਲ ਸਿੱਖੀ ਹੈ ਹੀ ਇਹ ਹੈ, ਸਤਿਗੁਰ ਕੀ ਜਿਸਨੋਂ ਮਤ ਆਵੇ ਸੋ ਸਤਿਗੁਰ ਮਾਹੇ ਸਮਾਨਾ। ਗੁਰੂ ਦੇ ਦਰਸ਼ਨ ਹੋਣ ਸਾਡੇ ਜੀਵਨ ਵਿੱਚੋਂ। ਸਤਿਗੁਰੂ ਦਾ ਸਿੱਖ ਅਸਲੀ ਉਸੇ ਨੂੰ ਜਾਣੋ ਭਾਈ, ਜਿਹੜਾ ਨਾ ਜੀ ਇਦਾਂ ਸੰਗਤ ਕਰਨ ਵਾਸਤੇ ਆਉਂਦਾ ਹੈ, ਉਹਦੀ ਬੋਲ ਬਾਣੀ 'ਚ ਫਰਕ ਪੈ ਜਾਏ, ਉਹਦੀਆਂ ਗੱਲਾਂ ਬਾਤਾਂ ਬਦਲ ਜਾਣ, ਉਹਦੇ ਕਾਰ ਵਿਹਾਰ ਤੋਂ ਪਤਾ ਲੱਗੇ ਵੀ ਇਹ ਗੁਰੂ ਦਾ ਸਿੱਖ ਹੈ, ਗੁਰੂ ਦਾ ਝਲਕਾਰਾ ਪਵੇ, ਤਾਂ ਹੀ ਅਸਰ ਹੋਇਆ ਜਾਣੀਏ। ਅਸਰ ਹੋਇਆ ਮਤਲਬ ਹੀ ਨਹੀਂ, ਜੇ ਮੰਨ ਲਓ ਬੰਦੇ ਦਾ ਜੀਵਨ ਹੀ ਨਹੀਂ ਬਦਲਿਆ ਫਿਰ ਕੀ ਫਾਇਦਾ ਹੈ। ਆਪਣੇ ਵੇਖੋ, ਧਿਆਨ ਨਾਲ ਸੁਣਿਓ, ਆਹ ਗੱਲ ਧਿਆਨ ਨਾਲ ਸੁਣਿਓ, ਕਿਰਪਾ ਕਰਕੇ ਧਿਆਨ ਨਾਲ ਸਮਝਣ ਦੀ ਖੇਚਲ ਕਰਿਓ। ਵੇਖੋ, ਆਪਾਂ ਕਹਿੰਦੇ ਰੱਬਾ ਦਰਸ਼ਨ ਦੇ, ਆਪਾਂ ਕਹਿੰਦੇ ਨਾ ਵੀ ਪਰਮਾਤਮਾ ਦੇ ਕਦੀ ਸਾਨੂੰ ਦਰਸ਼ਨ ਹੋ ਜਾਣ, ਸ਼ਬਦ ਵੀ ਆਪਾਂ ਇੱਦਾਂ ਪੜ੍ਹਦੇ ਹਾਂ, ਦਰਸ਼ ਤੇਰੇ ਕੀ ਪਿਆਸ ਮਨ ਲੱਗ। ਪਰਸੋਂ ਚੌਥੇ ਮੈਂ ਇੱਥੇ ਬੈਠਾ ਸੀ ਹਾਲ ਵਿੱਚ ਤੇ ਸ਼ਬਦ ਚੱਲਦਾ ਸੀ ਤੇ ਭਾਈ ਉਹ ਰਾਗੀ ਜੀ ਸ਼ਬਦ ਪੜ੍ਹਦੇ ਸੀ ਤੇ ਮੈਂ ਬੈਠਾ ਸੁਣਦਾ ਸੀ ਸ਼ਬਦ, ਤੇ ਮੇਰੇ ਮਨ ਵਿੱਚ ਇਦਾਂ ਜੇ ਆਈ ਜਾਵੇ ਵੀ ਦਰਸ਼ ਤੇਰੇ ਕੀ ਪਿਆਸ ਮਨ ਲੱਗੀ, ਦਰਸ਼ ਤੇਰੇ ਕੀ, ਰੱਬਾ ਦਰਸ਼ਨ ਦੇ, ਰੱਬਾ ਦਰਸ਼ਨ ਦੇ। ਚਲੋ ਉਹ ਸ਼ਬਦ ਚੱਲ ਰਿਹਾ ਤੇ ਆਪਾਂ ਵੀ ਇਦਾਂ ਫੀਲ ਕਰਦੇ ਹਾਂ। ਹੁਣ ਰੱਬ ਕਿੱਥੇ ਰਹਿੰਦਾ? ਸਾਡੇ ਅੰਦਰ, ਸਾਡਾ ਆਪਾ ਹੀ ਪਰਮਾਤਮਾ ਹੈ, ਸਾਡੇ ਅੰਦਰ ਹੀ ਰੱਬ ਹੈ ਨਾ। ਤੇ ਪਰਮਾਤਮਾ ਦੇ ਗੁਣ ਸੱਚੇ ਗਿਆਨ ਦੇ ਜ਼ਰੀਏ ਆਪਣੇ ਵਿੱਚੋਂ ਪ੍ਰਗਟ ਕਰ ਲੈ, ਆਪਣੇ ਆਪ ਦੇ ਹੀ ਅਸਲ ਵਿੱਚ ਦਰਸ਼ਨ ਕਰਨੇ ਨੇ। ਆਖੋ ਸਤਨਾਮ, ਆਪਣੇ ਆਪ ਦੇ ਦਰਸ਼ਨ ਕਰੋ, ਆਪਣੇ ਗੁਣ ਪ੍ਰਗਟ ਕਰੋ। ਜੋ ਤੂੰ ਕਰ ਸਕਦਾ ਸੀ ਉਹ ਕਰ। ਆਪਾਂ ਪਰਸੋਂ ਚੌਥੇ ਵੀ ਦੀਵਾਨ ਵਿੱਚ ਬੇਨਤੀ ਕੀਤੀ ਸੀ, ਕਲਿੱਪ ਵੀ ਇੱਕ ਆਇਆ ਸੀ ਵੀ ਮਕਸਦ ਤੇ ਵੇਖ ਆਪਣੀ ਜ਼ਿੰਦਗੀ ਦਾ ਕੀ ਹੈ, ਪੂਰੀ ਤਰ੍ਹਾਂ ਖਿੜ ਕੇ ਵਿਖਾ ਤੇਰੇ ਅੰਦਰ ਕੀ ਕੁਝ ਸੀ, ਸਾਰਾ ਕੁਝ ਬਾਹਰ ਕੱਢ ਕੇ ਵਿਖਾ। ਆਪਣੇ ਆਪ ਨੂੰ ਵੇਖੇਗਾ ਉਹੀ ਰੱਬ ਦੇ ਦਰਸ਼ਨ ਨੇ, ਖੁੱਲ ਕੇ ਵਿਖਾ। ਵੇਖਿਓ, ਗੁਲਾਬ ਦਾ ਫੁੱਲ ਪੂਰੀ ਤਰ੍ਹਾਂ ਖਿੜ ਕੇ ਵਿਖਾਵੇ, ਉਹਦਾ ਖਿੜ ਜਾਣਾ ਹੀ ਮੁਕਤ ਹੋਣਾ ਹੈ। ਖਿੜ ਕੇ ਵਿਖਾਵੇ, ਜੋ ਤੂੰ ਕਰ ਸਕਦਾ ਸੀ ਉਹ ਕਰਕੇ ਵਿਖਾ, ਆਪਣੇ ਗੁਣਾਂ ਨੂੰ ਆਪਣੀ ਜ਼ਿੰਦਗੀ ਵਿੱਚ ਪ੍ਰਗਟ ਕਰ, ਪ੍ਰੈਕਟੀਕਲ ਕਰ, ਕਰਕੇ ਵਿਖਾ। ਤੁਹਾਡੇ 'ਚ ਬੜੇ ਬੰਦੇ ਹੈ ਜੀ ਸਿਰਫ ਇਹੀ ਕਰ ਸਕਦੇ ਸੀ ਵੀ ਘਰ ਬਣਾ ਲਿਆ, ਬੱਚੇ ਪੈਦਾ ਕਰ ਲਏ, ਬੱਚੇ ਸੈਟਲ ਕਰ ਲਏ, ਇਹੀ ਕੁਝ ਕਰ ਸਕਦੇ ਸੀ? ਨਹੀਂ, ਉਹ ਬੜਾ ਕੁਝ ਕਰ ਸਕਦੇ ਸੀ ਪਰ ਉਹਨਾਂ ਨੇ ਕੀਤਾ ਨਹੀਂ। ਬਹੁਤ ਬੰਦੇ ਤੁਹਾਡੇ ਚੇਤਾ ਦੇ ਬਹੁਤ ਕੁਝ ਕਰ ਸਕਦੇ ਸੀ ਪਰ ਉਹਨਾਂ ਨੇ ਕੀਤਾ ਨਹੀਂ। ਕਿਉਂ ਨਹੀਂ ਕੀਤਾ? ਵੀ ਛੱਡੋ ਪਰੇ ਯਾਰ, ਕੱਲ ਨੂੰ ਦੁਨੀਆ ਨਾਲ ਪੰਗਾ ਲੈਣਾ। ਆਖੋ ਸਤਨਾਮ, ਕੱਲ ਨੂੰ ਦੁਨੀਆ ਨਾਲ ਦੁਸ਼ਮਣੀਆਂ ਲੈਣੀਆਂ ਨੇ, ਕੀਤਾ ਨਹੀਂ।
ਤੁਹਾਡੇ ਚ ਬਹੁਤ ਮੇਰੇ ਵੀਰ ਇਦਾਂ ਦੇ ਐ ਜਿਹੜੇ ਚਾਹੁੰਦੇ ਤੇ ਜੇ ਸਾਰਾ ਪਿੰਡ ਨਾ ਸੁਧਾਰ ਸਕਦੇ ਅੱਧਾ ਪਿੰਡ ਸੁਧਾਰ ਸਕਦੇ ਤੁਹਾਡੇ ਚ ਬਹੁਤ ਵੀਰ ਇਦਾਂ ਦੇ ਐ ਜੇ ਉਹ ਚਾਹੁੰਦੇ ਤੇ ਬੜਾ ਕੁਝ ਪਿੰਡਾਂ ਦੇ ਵਿੱਚ ਆਪਣੇ ਇਲਾਕੇ ਚ ਕਰ ਸਕਦੇ ਸੀ ਪਰ ਉਹਨਾਂ ਨੇ ਕੀਤਾ ਕਿਉਂ ਨਹੀਂ ਕੀਤਾ ਕਿਉਂਕਿ ਮੋਹ ਹਾਵੀ ਆਪਣੇ ਬੱਚੇ ਪਾਲੋ ਆਪਣਾ ਪਰਿਵਾਰ ਪਾਲੋ ਕਿਹੜਾ ਦੁਨੀਆ ਦਾ ਕਿਆ ਹੈ ਪਰ ਆਪਣੇ ਆਪ ਨੂੰ ਪ੍ਰਗਟ ਕਰਕੇ ਵਿਖਾ ਤੇਰੀ ਕਿੰਨੀ ਕਪੈਸਿਟੀ ਹੈ ਹਰ ਚੀਜ਼ ਰੱਬ ਨੇ ਯੂਨੀਕ ਪੈਦਾ ਕੀਤੀ ਹੈ ਵੱਖਰਾ ਪੈਦਾ ਕੀਤਾ ਬੰਦਾ ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ ਕਿ ਆਹ ਇੱਕ ਦਾੜੀ ਦਾ ਵਾਲ ਹੈ ਨਾ ਇਹਦੇ ਵਰਗਾ ਵਾਲ ਨਹੀਂ ਰੱਬ ਨੇ ਕੋਈ ਹੋਰ ਬਣਾਇਆ ਤੇਰੀ ਦਾੜੀ ਦੇ ਵਾਲ ਵਰਗਾ ਵਾਲ ਦੁਨੀਆ 'ਚ ਕੋਈ ਨਹੀਂ ਆ ਤੇਰੇ ਫਿੰਗਰ ਪ੍ਰਿੰਟ ਨਾਲ ਕਿਸੇ ਦੇ ਫਿੰਗਰ ਪ੍ਰਿੰਟ ਨਹੀਂ ਰਲਦੇ ਰੱਬ ਦਾ ਸਪੈਸ਼ਲ ਹੈ ਤੂੰ ਖਾਸ ਹੈ ਤੂੰ ਰੱਬ ਦਾ ਇਸ ਚੀਜ਼ ਨੂੰ ਮੰਨ ਤੇਰੇ ਨੱਕ ਵਰਗਾ ਨੱਕ ਨਹੀਂ ਬਣਿਆ ਦੁਨੀਆ 'ਚ ਕੋਈ ਪੰਛੀ ਦੇ ਖੰਭ ਵਰਗਾ ਦੂਜਾ ਖੰਭ ਨਹੀਂ ਬਣਾਇਆ ਰੱਬ ਨੇ ਪੱਤੇ ਵਰਗਾ ਦੂਜਾ ਪੱਤਾ ਨਹੀਂ ਬਣਾਇਆ ਹਰ ਚੀਜ਼ ਇੱਥੇ ਵੱਖਰੀ ਬਣਾਈ ਹੈ ਤੈਨੂੰ ਬਹੁਤ ਯੂਨੀਕ ਬਣਾਇਆ ਰੱਬ ਤੂੰ ਖਾਸ ਬੰਦਾ ਹੈ ਰੱਬ ਵੱਖਰਾ ਹੈ ਤੇ ਜੋ ਤੇਰੇ ਵਿੱਚ ਕੁਆਲਿਟੀ ਹੈ ਉਹਨੂੰ ਕੱਢ ਕੇ ਵਿਖਾ ਚੀਕੂ ਨੇ ਸੇਬ ਨਹੀਂ ਬਣ ਜਾਣਾ ਤੇ ਸੇਬ ਨੇ ਅਨਾਰ ਨਹੀਂ ਬਣ ਜਾਣਾ ਅਨਾਰ ਨੇ ਕੇਲਾ ਨਹੀਂ ਬਣ ਜਾਣਾ ਆਪੋ ਆਪਣੀ ਕੁਆਲਿਟੀ ਹੈ ਆਪਣੀ ਕੁਆਲਿਟੀ ਨੂੰ ਪਛਾਣ ਤੇ ਵਿਖਾ ਵੀ ਕੀ ਕੁਛ ਸੀ ਤੇਰੇ ਅੰਦਰ ਰੱਖੋ ਸਤਨਾਮ ਸ੍ਰੀ ਵਾਹਿਗੁਰੂ ਖਿੜ ਕੇ ਵਿਖਾ ਮਨੁੱਖਤਾ ਨੂੰ ਖੇੜਨ ਵਾਸਤੇ ਵੀ ਖਿੜ ਸਕੇ ਗੁਰਬਾਣੀ ਦਾ ਗਿਆਨ ਕੰਮ ਆਉਂਦਾ ਹੈ ਅਸਲ 'ਚ ਪਰਸਨੈਲਿਟੀ ਡਿਵੈਲਪ ਕਰ ਰਹੇ ਸਾਡੇ ਗੁਰੂ ਸਾਹਿਬ ਸਾਡੀ ਤੇਰੀ ਪਰਸਨੈਲਿਟੀ ਡਿਵੈਲਪ ਕਰਦੇ ਹੈ ਮੌਕਾ ਦਿੰਦੇ ਆ ਮੌਕਾ ਆ ਸਾਡੀਆਂ ਭੈਣਾਂ ਨੂੰ ਵੇਖੋ ਆ ਸਾਡੀਆਂ ਭੈਣਾਂ ਇੱਥੇ ਬੈਠੀਆਂ ਨਾ ਇਹਨਾਂ ਨੂੰ ਮੌਕਾ ਨਹੀਂ ਮਿਲਿਆ ਜਿੱਦਣ ਮੇਰੀਆਂ ਭੈਣਾਂ ਆ ਇੱਥੇ ਸਕੂਟਰੀ ਨਹੀਂ ਚਲਾਈ ਜਿਨ੍ਹਾਂ ਨੇ ਜਿੱਦਣ ਇਹ ਅਮਰੀਕਾ ਜਾਣਗੀਆਂ ਕੈਨੇਡਾ ਪੜ੍ਹਨ ਜਾਣਗੀਆਂ ਜਿੱਦਣ ਇਹ ਆਸਟ੍ਰੇਲੀਆ ਜਾਣਗੀਆਂ ਉਦੋਂ ਇਹ ਭੈਣਾਂ ਨੂੰ ਮੌਕਾ ਦੇਵੇਗੀ ਕੰਟਰੀ ਉੱਥੇ ਜਾ ਕੇ ਇਹ ਗੱਡੀਆਂ ਵੀ ਚਲਾਉਣਗੀਆਂ ਆ ਮੌਕਾ ਮਿਲੇਗਾ ਇਹਨਾਂ ਮੌਕਾ ਮਿਲ ਗਿਆ ਮੌਕਾ ਦਿੱਤਾ ਖੁੱਲ੍ਹਣ ਦਾ ਨੌਕਰੀ ਵੀ ਕਰਨਗੀਆਂ ਗੱਲਬਾਤ ਵੀ ਕਰਨਗੀਆਂ ਬੰਦਿਆਂ 'ਚ ਕੰਮ ਕਰਨਗੀਆਂ ਬੰਦਿਆਂ 'ਚ ਖੜ ਕੇ ਗੱਲ ਕਰਨਗੀਆਂ ਵੱਡੀਆਂ ਵੱਡੀਆਂ ਕੁਰਸੀਆਂ ਤੇ ਬਹਿਣਗੀਆਂ ਮੌਕਾ ਮਿਲ ਗਿਆ ਅਸਲ 'ਚ ਮੇਰੇ ਗੁਰੂ ਸਾਹਿਬ ਨਾ ਸਾਨੂੰ ਖੋਲ ਰਹੇ ਆ ਕਹਿੰਦੇ ਤੁਹਾਨੂੰ ਮੌਕਾ ਇੱਕ ਵਾਰੀ ਮੌਕਾ ਦੇ ਰਹੇ ਆ ਵੀ ਖੁੱਲ੍ਹ ਕੇ ਤੇ ਵਿਖਾ ਯਾਰ ਤੇਰੇ 'ਚ ਕੀ ਕੁਛ ਹੈ ਆਖੋ ਸਤਨਾਮ ਸ੍ਰੀ ਵਾਹਿਗੁਰੂ ਕਿੰਨੀ ਕੁ ਜਾਨ ਹੈ ਤੇਰੇ 'ਚ ਵਿਖਾ ਕੀ ਕਰ ਸਕਦਾ ਸੀ ਤੂੰ ਇਹ ਚੇਤਾ ਰੱਖਿਓ ਗੱਲ ਓਨੀ ਕੁ ਕਰਿਓ ਜਿੰਨਾ ਕੁ ਕਰ ਸਕਦੇ ਹੋਵੋਗੇ ਐਵੇਂ ਜੇ ਫੜਾ ਮਾਰਨ ਲੱਗ ਜਾਵਾਂਗੇ ਫੁਕਰਿਆਂ ਦੀ ਲਿਸਟ 'ਚ ਆ ਜਾਵਾਂਗੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਫਿਰ ਫੁਕਰੇ ਵੀ ਕਰ ਕੁਝ ਸਕਦੇ ਨਹੀਂ ਐਵੇਂ ਹੀ ਹਵਾ 'ਚ ਤੀਰ ਇਹ ਵੀ ਚੇਤਾ ਰੱਖਿਓ ਜਿੰਨੀ ਕੁ ਜਾਨ ਹੈ ਜਿੰਨਾ ਕੁ ਕਰ ਸਕਦਾ ਕਰੋ ਹੱਥ ਤੇ ਹੱਥ ਧਰ ਕੇ ਨਾ ਬੈਠੋ ਇਹਨੂੰ ਕਹਿੰਦੇ ਭਈ ਪ੍ਰਾਪਤ ਮਾਨੁਖ ਦਿਹਰੀਆ ਗੋਬਿੰਦ ਮਿਲਣ ਕੀ ਗੋਬਿੰਦ ਤੇਰੇ ਅੰਦਰ ਹੈ ਤੇਰਾ ਆਪਾ ਹੈ ਆਪੇ ਨੂੰ ਖੋਲਣਾ ਪੈਣਾ ਹੈ ਆਪੇ ਨੂੰ ਪਛਾਨਣਾ ਪੈਣਾ ਹੈ ਜਿਹੜਾ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਮਨ ਹਰਜੀ ਤੇਰੇ ਨਾਲ ਹੈ ਗੁਰਮਤੀ ਗੁਰੂ ਤੋਂ ਮਤ ਲੈ ਕੇ ਰੰਗ ਤੇ ਮਾਣ ਉਹ ਤੇਰੇ ਵਿੱਚ ਹੈ ਅਸਲ 'ਚ ਸਾਡੇ ਗੁਰੂ ਸਾਹਿਬ ਸਾਨੂੰ ਮੌਕਾ ਦੇ ਰਹੇ ਹੈ ਖੁੱਲ੍ਹ ਜਰਾ ਸਾਡਾ ਦਿਮਾਗ ਖੋਲ ਰਹੇ ਹੈ ਤਾਂ ਕਰਕੇ ਆ ਡਰ 'ਚ ਚੁੱਕਦੇ ਆ ਜੋਗੀਆਂ ਦੇ ਡਰ ਕੱਢਦੇ ਆ ਸਾਡੇ ਅੰਦਰੋਂ ਬ੍ਰਹਮਣਾਂ ਦੇ ਡਰ ਕੱਢਦੇ ਆ ਪਖੰਡੀਆਂ ਦੇ ਡਰ ਕੱਢਦੇ ਆ ਇੱਕ ਰੱਬ ਨਾਲ ਕਨੈਕਸ਼ਨ ਬਣਾ ਰਹੇ ਆ ਵੀ ਤੇਰਾ ਸਿੱਧਾ ਸੰਬੰਧ ਹੈ ਤੇਰੇ ਵਰਗਾ ਹੋਰ ਨਹੀਂ ਬਣਾਇਆ ਕੋਈ ਰੱਬ ਤੂੰ ਖਾਸ ਹੈ ਕੋਈ ਨਹੀਂ ਤੇਰੇ ਵਰਗਾ ਦੁਨੀਆ 'ਚ ਹੋਰ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਤਾਂ ਕਰਕੇ ਭਾਈ ਗੁਰਬਾਣੀ ਦਾ ਗਿਆਨ ਲੈਣਾ ਸ਼ੁਰੂ ਕਰੀਏ ਮਨ ਗੁਰ ਕੈ ਗ੍ਰਹਿ ਸੇਵਕ ਜੋ ਰਹਿ ਗੁਰ ਕੀ ਆਗਿਆ ਮਨ ਮਹਿ ਸਹਿ ਅੰਦਰ ਗੁਰੂ ਦੀ ਆਗਿਆ ਅੰਦਰ ਸਹੋ ਅੰਦਰ
ऐसा सतगुर जे मिले जे मिल जाए किरे ऐसा सतगुर जे मिले ऐसा सतगुर जे मिले तिसनो सिर सौंपिए विजों आप जाए ऐसा सतगुर जे मिले ऐसा सतगुर जे मिले तिसनो सिर सौंपिए विजों आप जाए बड़ो ऐसा सतगुर जे मिले ऐसा इसनो सिर सौंपिए विचों आप जा बोलो ऐसा सतगुर सज के भाई ऐसा इसनो सिर सौंपिए आप जाए विचों आप जाए आप जाए बड़ो जी आप हंकार छड़ आप जाए विचों आप जाए आप जाए विचों आप जाए बोलो बोलो प्यारे आप वाह विचों आप जाए जी विचों आप जाए विचों आप जाए जी विचों आप जाए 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 ऐसा सतगुर जे मिले ऐसा सतगुर जे मिले तिसनो सिर सौंपिए विचों आप जाए ऐसा सतगुर जे मिले ऐसा सतगुर जे मिले तिसनो सिर सौंपिए विचों आप जाए सब सतगुर भा इसनो सिर सौंपिए फिर को आप जाए विचों आप जाए आप जाए डट के जी विचों आप जाए आप जाए विचों आप जाए ऐसा सतगुर जे मिले ऐसा सतगुर जे मिले इसनो सिर सौंपिए विचों आप जाए सतगुर जे मिले ऐसा सतगुर जे मिले इसनो सिर सौंपिए विचों आप जाए ऐसा सतगुर जे मिले इसनो सिर सौंपिए विचों आप जाए बेनती है पांच प्यारियां ने आना है थोड़ा थोड़ा जा राह छड़ दियो जी बाकी संगत बैठी रवे उठना नहीं पहरेदार वीर माड़ा माड़ा जा राह छड़ा लो पग डंडी जी बना लो बचाले बचाले थोड़ा थोड़ा जा राह बना लो बाकी सारी संगत सजी रवे आपू अपनी जगह ते सजे रहना पाई बस कृपा रखो गुरु ग्रंथ साहब जो कहिंदे ने ना जी मन लिए गुर कहया साकार कमावो गुर की करनी गुर सिख मीत चलो गुर चाली जो गुर कहे सोई भल मानो हर हर कथा निराली जो गुरु साहब कहिंदे आ उहनूं मनणा शुरू कर दिए गुरबाणी तो बाहर ना चलीए गुरबाणी अनुसार अपना जीवन जिउण दी आदत पाईए बस
ਫਿਰ ਅਸਲ ਆਨੰਦ ਆਉਣਾ ਜੋ ਗੁਰੂ ਸਾਹਿਬ ਕਹਿੰਦੇ ਆ ਗੁਰੂ ਸਾਹਿਬ ਦੇ ਅੱਗੇ ਆਪਣਾ ਸਿਰ ਅਰਪਣ ਕਰ ਦਈਏ ਆਪਣੇ ਮਨ ਨੂੰ ਭੇਂਟ ਕਰ ਦਈਏ ਸੋ ਜਿਹੜੇ ਜਿਹੜੇ ਅੰਮ੍ਰਿਤ ਛਕ ਕੇ ਆ ਰਹੇ ਐ ਗੁਰੂ ਵਾਲੇ ਬਣੇ ਨੇ ਜਿਹੜੇ ਉਹਨਾਂ ਸਾਰਿਆਂ ਨੂੰ ਜੀ ਆਇਆਂ ਨੂੰ ਕਹੀਏ ਆਪੋ ਆਪਣੀ ਜਗ੍ਹਾ ਤੇ ਬੈਠੇ ਰਹਿਣਾ ਕਿਸੇ ਨੇ ਉੱਠਣਾ ਨਹੀਂ ਆਓ ਜਿਵੇਂ ਆਪਾਂ ਅੱਗੇ ਜੀ ਆਇਆਂ ਨੂੰ ਕਹਿੰਦੇ ਆ ਉਵੇਂ ਅੱਜ ਵੀ ਕਹੀਏ ਸਤਿਗੁਰ ਨੇ ਕਿਰਪਾ ਕੀਤੀ ਅਮਰ ਦੀ ਦਾਤ ਪ੍ਰਾਪਤ ਕਰਕੇ ਸਿੰਘ ਸੱਜ ਕੇ ਗੁਰੂ ਸਾਹਿਬ ਦੇ ਧੀਆਂ ਪੁੱਤ ਬਣ ਕੇ ਜਿਹੜੇ ਆਏ ਐ ਉਹਨਾਂ ਨੂੰ ਬਹੁਤ ਬਹੁਤ ਵਧਾਈ ਲੜ ਲੱਗਿਆ ਗੁਰੂ ਜੀ ਤੇਰੇ ਬੱਲੇ ਨਾਲ ਲਾਈ ਰੱਖਿਓ ਲੱਗਿਆ ਗੁਰੂ ਜੀ ਤੇਰੇ ਬੱਲੇ ਨਾਲ ਲਾਈ ਰੱਖਿਓ ਲੱਗਿਆ ਗੁਰੂ ਜੀ ਤੇਰੇ ਬੱਲੇ ਨਾਲ ਲਾਈ ਰੱਖਿਓ ਅੱਜ ਕੱਲ ਲੱਗਿਆ ਗੁਰੂ ਜੀ ਤੇਰੇ ਬੱਲੇ ਨਾਲ ਲਾਈ ਰੱਖਿਓ ਗੁਰੂ ਜੀ ਤੇਰੇ ਬੱਲੇ ਨਾਲ ਲਾਈ ਰੱਖਿਓ ਲੜ ਲੱਗਿਆ ਗੁਰੂ ਜੀ ਤੇਰੇ ਬੱਲੇ ਨਾਲ ਲਾਈ ਰੱਖਿਓ ਲੜੇ ਲੱਗਿਆ ਗੁਰੂ ਜੀ ਤੇਰੇ ਗੁਰੂ ਜੀ ਤੇਰੇ ਬੱਲੇ ਨਾਲ ਲਾਈ ਲੜ ਲੱਗਿਆ ਗੁਰੂ ਜੀ ਬੱਲੇ ਨਾਲ ਲਾਈ ਰੱਖਿਓ ਲੜ ਲੱਗਿਆ ਗੁਰੂ ਜੀ ਬੱਲੇ ਨਾਲ ਲਾਈ ਰੱਖਿਓ ਗੁਰੂ ਜੀ ਬੱਲੇ ਨਾਲ ਲਾਈ ਬੋਲੋ ਲੱਗਿਆ ਗੁਰੂ ਜੀ ਗੱਜ ਕੇ ਬਈ ਪੜੋ ਪੜੋ ਗੁਰੂ ਜੀ ਤੇਰੇ ਜੀ ਆਇਆ ਨੂੰ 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 ਮੇਰੇ ਕਲਗੀ ਧਰ ਤੇ ਜਾਇਆ ਨੂੰ ਮੇਰੇ ਕਲਗੀ ਧਰ ਤੇ ਜਾਇਆ ਨੂੰ ਛੱਕ ਕੇ ਆਏ ਵਧਾਈਆਂ ਬਹਿ ਜਾਓ ਬਈ ਰਾਹ ਵਿੱਚ ਹੀ ਜਿੱਥੇ ਜਿੱਥੇ ਜਗ੍ਹਾ ਮਿਲੇ ਬਹੁਤ ਸਿੰਘ ਸਿੰਘਣੀਆਂ ਤਕਰੀਬਨ 488 ਪ੍ਰਾਨੀ ਪੌਣੇ 500 ਤੋਂ ਵੀ ਵੱਧ ਗੁਰੂ ਵਾਲੇ ਬਣ ਕੇ ਆਏ ਬਹੁਤ ਬਹੁਤ ਵਧਾਈਆਂ ਸਾਹਿਬ ਨੇ ਜਿੰਨਾ ਜਿੰਨਾ ਉੱਤੇ ਮਿਹਰ ਕੀਤੀ ਅਜੇ ਥੱਲੇ ਰੱਖੋ ਬਾਹਾਂ ਇੱਕ ਬੰਦਾ ਭਾਈ ਜਸਵੰਤ ਸਿੰਘ ਭੁੰਦੜ ਪਿੰਡ ਤੋਂ ਅਮਰ ਛੱਕ ਕੇ ਆਇਆ ਆ ਮੇਰੇ ਕੋਲ ਕਾਰਡ ਆਇਆ ਉੱਤੇ ਲਿਖਿਆ ਸਰਸੇ ਵਾਲੇ ਦੀਆਂ ਫਿਲਮਾਂ ਵਿੱਚ ਕੰਮ ਕਰਦਾ ਸੀ ਅੱਜ ਅੰਮ੍ਰਿਤ ਛੱਕ ਕੇ ਆਇਆ
ਕੁਛ ਕਹਿਣ ਨੂੰ ਜੀ ਨਹੀਂ ਕਰਦਾ ਕਹਿ ਤੇ ਬਹੁਤ ਕੁਝ ਸਕਣਾ ਪਰ ਕੀ ਹੁਣ ਰਿਹਾ ਹੀ ਨਹੀਂ ਕੁਝ ਕਹਿਣ ਨੂੰ ਕਿਸੇ ਨੂੰ ਕੀ ਕਹੀਏ ਰੱਸੀ ਨੂੰ ਐਵੇਂ ਕੁੱਟਣ ਦਾ ਕੀ ਫਾਇਦਾ ਹੈ ਪਤਾ ਹੀ ਹੈ ਜੋ ਕੁਝ ਹੋ ਰਿਹਾ